BECC 131 व्यक्तिगत अर्थशास्त्र के सिद्धांत नंबर एक कंज्यूमर बिहेवियर ऑर्डिनल अप्रोच का आज असं पहला भाग स्टडी करा। कंज्यूमर बिहेवियर असं कहते हैं उपभोगी का व्यवहार। कल असं गल की जो भी असं वस्तु का उपभोग करते हैं उसकी असं गिनती कर सकते हैं, उसनों असी काउंट कर सकते हैं, उसनों एक दो तीन नंबर इस तरह असं गिन सकते हैं, असी दस सकते हैं कि सानू उस वस्तु का उपभोग करके कितना पुष्टिकरण प्राप्त हो। लेकिन एक इकोनोमिस्ट एफ वाई एजवर्थ ने अपनी किताब मैथमेटिकल साइटिक्स के कहा कि तुष्टिकोण को मापिया नहीं जा सकता, इसका क्रम किया जा सकता है। क्रम इन्हें कि किस वस्तु का उपभोग करके सानू तुष्टिकोण घट मिली है, किसका सानू ज़्यादा मिली है, जां असीं प्रेफरेंस दिखा सकते हैं, अपनी तरजीह दिखा सकते हैं कि ये वस्तु का उपभोग करके मैनू ज़्यादा संतुष्टि मिलेगी घट मिलेगी, इस वस्तु में मैं प्रेफरेंस पसंद ज़्यादा करते हैं, इसमें मैं घट पसंद करता हैं। असं इसका क्रम बना सकते हैं, यदि रैंकिंग दे सकते हैं, ऑर्डर कर सकते हैं, ऑर्डरिंग ORDER ING ऑर्डरिंग क्रम कि किस तो सानू संतुष्टि नंबर एक ते मिली, फिर दो ते मिली, तीन ते मिली, पर असं ये नहीं कह सकते कि सानू तुष्टिकोण कितनी प्राप्त हुई। ये बड़ा मुश्किल है क्योंकि तुष्टिकोण कि किसी वस्तु का जो उपभोग करते हैं तो यह एक साइकोलॉजिकल कंसैप्ट है, एक मनोवैज्ञानिक धारणा है, एक भावनात्मक धारणा, सबजैक्टिव अप्रोच है, जिसनों असी मैयर नहीं कर सकते। ये एफ वाई एजवर्थ का कहना सी। लेकिन बाद इस सिद्धांत का प्रतिपादन मतलब कि डिवेलपमेंट जी है 1906 के इटैलीयन इकोनोमिस्ट इटली का अर्थशास्त्री सीगा प्रेटो, उसने इसका विस्तार किया। फिर 1913 के ब्रिटिश इकोनोमी सीगा जॉनसन, रशियन इकोनोमी सी स्लट्सकी, बाद इस थ्योरी का जिहड़ा मौजूदा हालत है हिक्स एंड एलन, इन्होंने इसका विस्तार किया। तो असी अज फिर डिस्कस करते हैं कि जी इंडिफरेंस होती की है, इंडिफरेंस कर्व एनालिसिस होता की है। इसका इसनों डिस्कस करन दे लई, इसका विस्तार व्याख्या करन दे लई असी आ जिहड़ा टेबल है, ये डायग्राम है, पहले इसनों डिस्कस करते हैं, फिर उस तो बाद असी इसकी परिभाषा नूं डिस्कस करांगे। वो मानते ने कि मान लो दो वस्तु है साढ़े को, एक्स ते वाई वस्तु, जिस तरह इस टेबल दे विच 6.1 टेबल दे विच चाह दा कप है अते नाल बिस्कुट है, चाह अते बिस्कुट दे वख वख कंबीनेशन बनाए गए हैं, जोड़े बनाए गए हैं, जिस तरह ए जोड़े दे विच एक कप चाह दा 12 बिस्कुट, दूजे कप चाह दे विच दूजे कंबीनेशन दे विच जे दो कप चाह उसनों ऑफर की जाती है कंज्यूमर नूं उपभोगी नूं, तो वह पहला नालों चार बिस्कुट घट कर देता है, मतलब 12 चों जे असी 4 माइनस करिए 8 हो, तो मतलब 2 कप चाह दे 8 बिस्कुट, अते तीजे जोड़े दे विच 3 कप चाह दे अते पहला नालों वह 3 बिस्कुट घट, मतलब 8 दे विचों 3 माइनस करिए 5 बिस्कुट का एक जोड़ा है। जे एक कप चाह असी होर कंज्यूमर नूं दे दिंदे तो पहला नालों 2 बिस्कुट घट कंज्यूम करन नूं तैयार है, उपभोग करन नूं तैयार है, 5 विचों जे असी 2 माइनस करिए 3 हो। अते जिहड़ा ई कंबीनेशन है जोड़ा है, जे उस दे विच असी 4 दे विच एक कप चाह दा होर जोड़ दईए तां पहला नालों उह एक बिस्कुट घट खाण नूं तैयार है, एक बिस्कुट घट कंज्यूम करन नूं तैयार है।
ਹੁਣ ਜੇ ਅਸੀਂ ਕੰਜ਼ੂਮਰ ਨੂੰ ਉਪਭੋਗੀ ਨੂੰ ਇਹ ਪੁੱਛੀਏ ਵੀ ਤੁਹਾਨੂੰ ਇਹਨਾਂ ਪੰਜਾਂ ਜੋੜਿਆਂ ਦੇ ਵਿੱਚੋਂ ਕਿਹੜੇ ਜੋੜੇ ਤੋਂ ਸੰਤੁਸ਼ਟੀ ਜ਼ਿਆਦਾ ਮਿਲ ਰਹੀ ਹੈ ਜਾਂ ਘੱਟ ਮਿਲ ਰਹੀ ਹੈ, ਜਾਂ ਕਿਹੜੇ ਕੰਬੀਨੇਸ਼ਨ ਨੂੰ, ਕਿਹੜੇ ਜੋੜੇ ਨੂੰ ਤੁਸੀਂ ਕੰਜ਼ਿਊਮ ਕਰਨਾ ਪਸੰਦ ਕਰੋਗੇ? ਤਾਂ ਜੇ ਉਸਦਾ ਜਵਾਬ ਇਹ ਹੋਵੇ ਕਿ ਮੇਰੇ ਲਈ ਕੋਈ ਫਰਕ ਨਹੀਂ ਪੈਂਦਾ, ਚਾਹੇ ਮੈਨੂੰ ਏ ਦੇ ਦਿਓ, ਚਾਹੇ ਬੀ ਦੇ ਦਿਓ, ਚਾਹੇ ਸੀ, ਚਾਹੇ ਡੀ, ਚਾਹੇ ਈ, ਕਿਉਂ ਕਿਉਂ ਨਹੀਂ ਫਰਕ ਪੈਂਦਾ? ਕਿਉਂਕਿ ਇਹਨਾਂ ਸਾਰੇ ਕੰਬੀਨੇਸ਼ਨਸ ਤੋਂ ਮਿਲਣ ਵਾਲੀ ਜਿਹੜੀ ਸੰਤੁਸ਼ਟੀ ਹੈ ਉਪਭੋਗੀ ਦੇ ਲਈ ਉਹ ਸਮਾਨ। ਏ ਕੰਬੀਨੇਸ਼ਨ ਤੋਂ ਜਿੰਨਾ ਉਸਨੂੰ ਸੰਤੁਸ਼ਟੀ ਮਿਲਦੀ ਹੈ ਉਨੀ ਹੀ ਸੰਤੁਸ਼ਟੀ ਬੀ ਤੋਂ ਮਿਲਦੀ ਹੈ, ਉਨੀ ਸੰਤੁਸ਼ਟੀ ਸੀ ਤੋਂ ਮਿਲਦੀ ਹੈ, ਸੇਮ ਸੈਟਿਸਫੈਕਸ਼ਨ ਜਿਹੜੀ ਹੈ ਉਸਨੂੰ ਡੀ ਕੰਬੀਨੇਸ਼ਨ ਤੋਂ ਮਿਲਦੀ ਹੈ ਅਤੇ ਸੇਮ ਸੈਟਿਸਫੈਕਸ਼ਨ ਉਸਨੂੰ ਈ ਕੰਬੀਨੇਸ਼ਨ ਤੋਂ ਪ੍ਰਾਪਤ ਹੁੰਦੀ ਹੈ। ਉਸਦੇ ਲਈ ਕੋਈ ਡਿਫਰੈਂਸ ਨਹੀਂ ਹੈ, ਕੋਈ ਫਰਕ ਨਹੀਂ ਹੈ ਕਿ ਉਹ ਏ ਕੰਬੀਨੇਸ਼ਨ ਲਵੇ, ਬੀ, ਸੀ, ਡੀ, ਈ, ਕਿਉਂਕਿ ਸਾਰੇ ਕੰਬੀਨੇਸ਼ਨ, ਆਲ ਕੰਬੀਨੇਸ਼ਨਸ ਗਿਵ ਹਿਮ ਦਾ ਸੇਮ ਲੈਵਲ ਆਫ ਸੈਟਿਸਫੈਕਸ਼ਨ ਐਂਡ ਦਾ ਕੰਜ਼ੂਮਰ ਇਜ਼ ਇਨਡਿਫਰੈਂਟ। ਇਨਡਿਫਰੈਂਸ ਕਰਨ ਦਾ ਮਤਲਬ ਇਹ ਹੈ, ਉਦਾਸੀਨ ਬੱਕਰ ਪੰਜਾਬੀ 'ਚ ਕਹਿੰਦੇ ਹਨ, ਕਿ ਉਹ ਇਨਡਿਫਰੈਂਟ ਹੈ, ਉਹਦੇ ਲਈ ਕੋਈ ਫਰਕ ਹੀ ਨਹੀਂ ਹੈ। ਜਿਸ ਤਰ੍ਹਾਂ ਨੀਚੇ ਡਾਇਗ੍ਰਾਮ 'ਚ ਦਿਖਾਇਆ ਗਿਆ 6.1 'ਚ, ਕਿ ਚਾਹੇ ਉਹ ਏ ਕੰਬੀਨੇਸ਼ਨ ਲਵੇ, ਬੀ, ਸੀ, ਡੀ, ਈ, ਸਾਰਿਆਂ ਤੋਂ ਮਿਲਣ ਵਾਲੀ ਸੈਟਿਸਫੈਕਸ਼ਨ ਇੱਕ ਦੂਜੇ ਦੇ ਬਰਾਬਰ ਹੈ। ਤਾਂ ਹੁਣ ਅਸੀਂ ਇਸ ਕਰਮ ਨੂੰ ਦੇਖ ਕੇ ਉਦਾਸੀਨ ਬੱਕਰ ਦੀ ਪਰਿਭਾਸ਼ਾ ਉਡੀਕ ਸਕਦੇ ਹਾਂ, ਦੱਸ ਸਕਦੇ ਹਾਂ ਕਿ ਦੋ ਵਸਤੂਆਂ ਕਿਹੜੀਆਂ ਹੋ ਗਈਆਂ, ਐਕਸ ਅਤੇ ਵਾਈ। ਇਹ ਅਜੰਪਸ਼ਨ ਹੈ, ਇਹ ਮਾਨਤਾ ਹੈ ਕਿ ਦੋ ਵਸਤੂਆਂ ਦੇ ਅਜਿਹੇ ਜੋੜੇ ਜਿਸ ਤਰ੍ਹਾਂ ਇਸ ਡਾਇਗ੍ਰਾਮ ਦੇ ਵਿੱਚ ਏ, ਬੀ, ਸੀ, ਡੀ, ਈ, ਦੋ ਵਸਤੂਆਂ ਦੇ ਅਜਿਹੇ ਜੋੜੇ ਜਿਹੜੀ ਕਰਮ ਪ੍ਰਗਟ ਕਰਦੀ ਹੈ ਜਿਨ੍ਹਾਂ ਤੋਂ ਮਿਲਣ ਵਾਲੀ ਸੰਤੁਸ਼ਟੀ ਇੱਕ ਦੂਜੇ ਦੇ ਬਰਾਬਰ ਹੋਵੇ, ਉਸਨੂੰ ਅਸੀਂ ਕਹਿੰਦੇ ਹਾਂ ਉਦਾਸੀਨ ਬੱਕਰ। ਤਾਂ ਦੁਬਾਰਾ ਫਿਰ ਆਪਾਂ ਜੇ ਇਸਨੂੰ ਦੂਸਰੇ ਸ਼ਬਦਾਂ ਵਿੱਚ ਇਸ ਪਰਿਭਾਸ਼ਾ ਦੀ ਗੱਲ ਕਰੀਏ, ਕਿ ਕੋਈ ਬੱਕਰ ਜਿਹੜੀ ਕਿ ਦੋ ਵਸਤੂਆਂ ਦੇ ਅਜਿਹੇ ਜੋੜੇ ਪ੍ਰਗਟ ਕਰੇ ਜਿਨ੍ਹਾਂ ਤੋਂ ਮਿਲਣ ਵਾਲੀ ਸੰਤੁਸ਼ਟੀ ਇੱਕ ਦੂਜੇ ਦੇ ਬਰਾਬਰ ਹੋਵੇ, ਤਾਂ ਉਸਨੂੰ ਅਸੀਂ ਕਹਿੰਦੇ ਹਾਂ ਉਦਾਸੀਨ ਬੱਕਰ। ਠੀਕ ਹੈ ਜੀ, ਤਾਂ ਇਹ ਉਦਾਸੀਨ ਬੱਕਰ ਦੀ ਡੈਫੀਨੇਸ਼ਨ ਹੈ। ਹੁਣ ਅਸੀਂ ਇਸਦੀ ਜਿਹੜੀਆਂ ਅਜੰਪਸ਼ਨਸ ਹੈ, ਅਜੰਪਸ਼ਨਸ ਜਿਹੜੀਆਂ ਮਾਨਤਾਵਾਂ ਨੇ, ਉਸਨੂੰ ਅਸੀਂ ਡਿਸਕਸ ਕਰਦੇ ਹਾਂ। ਤਾਂ ਅਜੰਪਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਹੈ ਕਿ ਕੰਜ਼ੂਮਰ ਜਿਹੜਾ ਰੈਸ਼ਨਲ ਹੈ, ਉਪਭੋਗੀ ਜਿਹੜਾ ਵਿਵੇਕਸ਼ੀਲ ਹੈ। ਵਿਵੇਕਸ਼ੀਲ ਦਾ ਮਤਲਬ ਹੈ ਕਿ ਉਹ ਵੱਧ ਤੋਂ ਵੱਧ ਸੰਤੁਸ਼ਟੀ ਪ੍ਰਾਪਤ ਕਰਨਾ ਚਾਹੁੰਦਾ ਹੈ, ਉਹ ਘੱਟ ਵਸਤੂਆਂ ਦੇ ਨਾਲੋਂ ਜ਼ਿਆਦਾ ਵਸਤੂਆਂ ਨੂੰ ਕੰਜ਼ਿਊਮ ਕਰਨਾ, ਉਪਭੋਗ ਕਰਨਾ ਪਸੰਦ ਕਰਦਾ ਹੈ। ਕਿਉਂਕਿ ਜੇ ਉਹ ਜ਼ਿਆਦਾ ਵਸਤੂਆਂ ਦਾ ਉਪਭੋਗ ਕਰਦਾ ਹੈ ਤਾਂ ਉਹਨੂੰ ਸੰਤੁਸ਼ਟੀ ਘੱਟ ਵਸਤੂ ਦੇ ਉਪਭੋਗ ਨਾਲੋਂ ਜ਼ਿਆਦਾ ਮਿਲਦੀ ਹੈ। ਤਾਂ ਉਸਦੀ ਕੋਸ਼ਿਸ਼ ਹੁੰਦੀ ਹੈ ਕਿ ਮੌਜੂਦਾ ਹਾਲਾਤ ਦੇ ਵਿੱਚ, ਮੌਜੂਦਾ ਸਥਿਤੀ ਦੇ ਵਿੱਚ, ਸਿਚੁਏਸ਼ਨ ਦੇ ਵਿੱਚ ਉਹ ਇਹੋ ਜਿਹੇ ਕੰਬੀਨੇਸ਼ਨ ਨੂੰ ਪਸੰਦ ਕਰੇ, ਇਹੋ ਜਿਹੇ ਕੰਬੀਨੇਸ਼ਨ ਨੂੰ ਚੁਣੇ ਜਿਸ ਤੋਂ ਮਿਲਣ ਵਾਲੀ ਸੰਤੁਸ਼ਟੀ ਉਸਨੂੰ ਸਭ ਤੋਂ ਜ਼ਿਆਦਾ ਹੋਵੇ। ਫਿਰ ਅਸੀਂ ਗੱਲ ਕਰਦੇ ਹਾਂ ਓਰਡੀਨਲ ਯੂਟਿਲਿਟੀ, ਕ੍ਰਮਵਾਚਕ ਤੁਸ਼ਟੀਕੋਣ ਦੀ। ਓਰਡੀਨਲ, ODINAL, ਇਸਦਾ ਮਤਲਬ ਅਸੀਂ ਡਿਸਕਸ ਕਰ ਚੁੱਕੇ ਹਾਂ ਕਿ ਉਹ ਤੁਸ਼ਟੀਕੋਣ ਨੂੰ ਮਾਪ ਨਹੀਂ ਸਕਦਾ, ਉਹ ਤੁਸ਼ਟੀਕੋਣ ਦਾ ਕ੍ਰਮ ਬਣਾ ਸਕਦਾ ਹੈ, ਉਸਦੀ ਰੈਂਕਿੰਗ ਦੇ ਸਕਦਾ ਹੈ, ਉਹ ਕਹਿ ਸਕਦਾ ਹੈ ਕਿ ਮੈਨੂੰ ਇਸ ਤੋਂ ਮਿਲਣ ਵਾਲੀ ਸੰਤੁਸ਼ਟੀ ਜ਼ਿਆਦਾ ਮਿਲੀ ਹੈ ਜਾਂ ਘੱਟ ਮਿਲੀ ਹੈ। ਫਿਰ ਤੀਸਰਾ ਜਿਹੜੀ ਅਜੰਪਸ਼ਨ ਹੈ ਉਹ ਹੈ ਡਿਮਨਿਸ਼ਿੰਗ ਮਾਰਜਨ ਰੇਟ ਆਫ ਸਬਸਟੀਟਿਊਸ਼ਨ, ਘਟਦੀ ਹੋਈ ਸੀਮਾਂਤ ਪ੍ਰਤੀਸਥਾਪਨ ਦੀ ਦਰ। ਇਹ ਘਟਦੀ ਹੋਈ ਸੀਮਾਂਤ ਪ੍ਰਤੀਸਥਾਪਨ ਦੀ ਦਰ ਕੀ ਹੁੰਦੀ ਹੈ, ਇਸ ਟੇਬਲ ਤੋਂ ਅਸੀਂ ਦੇਖਦੇ ਹਾਂ। ਪਹਿਲਾਂ ਤਾਂ ਸੀਮਾਂਤ ਪ੍ਰਤੀਸਥਾਪਨ ਦਰ ਕੀ ਹੁੰਦੀ ਹੈ, ਸੀਮਾਂਤ ਪ੍ਰਤੀਸਥਾਪਨ ਦਰ ਇਸ ਟੇਬਲ ਤੋਂ ਦੇਖ ਕੇ ਆਪਾਂ ਜਿਹੜੇ ਪਹਿਲਾਂ ਅਸੀਂ 6.1 ਨੂੰ 6.1 ਨੂੰ ਡਿਸਕਸ ਕੀਤਾ ਸੀ, ਸੀਮਾਂਤ ਪ੍ਰਤੀਸਥਾਪਨ ਦਾ। ਜਦੋਂ ਉਪਭੋਗੀ ਇੱਕ ਹੋਰ ਵਸਤੂ ਦੇ ਉਪਭੋਗ ਦੇ ਬਦਲੇ
ਦੂਸਰੀ ਵਸਤੂ ਦੀ ਜਿੰਨੀ ਇਕਾਈਆਂ ਛੱਡਣ ਨੂੰ ਤਿਆਰ ਹੋਵੇ, ਤਿਆਗ ਕਰਨ ਨੂੰ ਤਿਆਰ ਹੋਵੇ, ਸੈਕਰੀਫਾਈਸ ਕਰਨ ਨੂੰ ਤਿਆਰ ਹੋਵੇ, ਉਸਨੂੰ ਅਸੀਂ ਕਹਿੰਦੇ ਸੀਮਾਂਤ ਪ੍ਰਤੀਸਥਾਪਨ ਦਾ। ਜਿਸ ਤਰ੍ਹਾਂ ਇਸ ਟੇਬਲ ਨੂੰ ਦੇਖ ਕੇ ਲੱਗਦਾ ਜੇ ਅਸੀਂ ਇਹ ਕੰਬੀਨੇਸ਼ਨ ਦੇ ਵਿੱਚ ਉਪਭੋਗੀ ਨੂੰ ਅਸੀਂ 1 ਕੱਪ ਚਾਹ ਅਤੇ 12 ਬਿਸਕੁਟ ਦਿੰਦੇ ਹਾਂ, ਜਦੋਂ ਅਸੀਂ ਉਸਨੂੰ ਕਹਿੰਦੇ ਹਾਂ ਕਿ ਜੇ 1 ਕੱਪ ਚਾਹ ਤਾਂ ਤੁਸੀਂ ਹੋਰ ਲਓਗੇ, ਹੋਰ ਕੰਜ਼ਿਊਮ ਕਰੋਗੇ, ਤਾਂ ਅਸੀਂ ਉਸਦੇ ਕੰਜਮਸ਼ਨ ਦੇ ਵਿੱਚ 1 ਕੱਪ ਚਾਹ ਦੇ ਵਿੱਚ ਵਾਧਾ ਕਰਦਾ। 1 ਕੱਪ ਚਾਹ ਦਾ ਹੋਰ ਕੰਜ਼ਿਊਮ ਕਰਨ ਦੇ ਬਦਲੇ ਉਹ ਵਾਈ ਵਸਤੂਆਂ ਮਤਲਬ ਬਿਸਕੁਟ ਨੂੰ ਕਿੰਨਾ ਛੱਡਣ ਨੂੰ ਤਿਆਰ ਹੈ, ਬਿਸਕੁਟ ਦਾ ਤਿਆਗ ਕਿੰਨਾ ਕਰਨ ਨੂੰ ਤਿਆਰ ਹੈ, ਤਾਂ ਕਿ ਉਸਦਾ ਲੈਵਲ ਆਫ ਸੈਟਿਸਫੈਕਸ਼ਨ, ਉਸਦਾ ਸੰਤੁਸ਼ਟੀ ਦਾ ਪੱਧਰ ਵੀ ਸੇਮ ਰਹੇ, ਸਮਾਨ ਰਹੇ। ਤਾਂ ਇਸ ਨੂੰ ਅਸੀਂ ਕਹਿੰਦੇ ਹਾਂ ਸੀਮਾਂਤ ਪ੍ਰਤੀਸਥਾਪਨ ਦਾ। ਤਾਂ ਜਿਸ ਤਰ੍ਹਾਂ ਏ ਤੋਂ ਬੀ ਦੇ ਵਿੱਚ 1 ਹੋਰ ਕੱਪ ਚਾਹ ਦਾ ਪੀਣ ਦੇ ਲਈ, 1 ਤੋਂ 2 ਕੱਪ ਚਾਹ ਦਾ ਪੀਣ ਦੇ ਲਈ ਉਹ 4 ਬਿਸਕੁਟ ਦਾ ਤਿਆਗ ਕਰਦਾ, 4 ਬਿਸਕੁਟ ਨੂੰ ਛੱਡਦਾ, ਤਾਂ 4 ਜਿਹੜਾ ਹੈ ਉਹ ਸੀਮਾਂਤ ਪ੍ਰਤੀਸਥਾਪਨ ਦਰ ਹੋ ਗਿਆ। ਮਾਰਜਨ ਰੇਟ ਆਫ ਸਬਸਟੀਟਿਊਸ਼ਨ ਆਫ ਐਕਸ ਫੋਰ ਵਾਈ, ਮਤਲਬ ਐਕਸ ਦੀ 1 ਇਕਾਈ ਹੋਰ ਦੇ ਬਦਲੇ ਵਾਈ ਦੀਆਂ ਕਿੰਨੀਆਂ ਛੱਡਣ ਨੂੰ ਤਿਆਰ। ਹੁਣ ਇਸ ਟੇਬਲ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪਹਿਲਾਂ ਉਹ 1 ਕੱਪ ਹੋਰ ਚਾਹ ਦੇ ਬਦਲੇ 4 ਬਿਸਕੁਟ ਛੱਡਦਾ, ਫਿਰ 3 ਛੱਡਦਾ, ਫਿਰ 2 ਛੱਡਦਾ, ਫਿਰ 1 ਛੱਡਦਾ। ਕਹਿੰਦਾ ਮਤਲਬ 1 ਕੱਪ ਚਾਹ ਹੋਰ ਦੇ ਬਦਲੇ ਉਹ ਪਹਿਲਾਂ ਨਾਲੋਂ ਬਿਸਕੁਟ ਦੀਆਂ ਘੱਟ ਇਕਾਈਆਂ ਛੱਡਣ ਨੂੰ ਤਿਆਰ ਹੁੰਦਾ, 4, 3, 2 ਅਤੇ 1। ਤਾਂ ਇਸ ਨੂੰ ਅਸੀਂ ਕਹਿੰਦੇ ਹਾਂ ਘਟਦੀ ਹੋਈ ਸੀਮਾਂਤ ਪ੍ਰਤੀਸਥਾਪਨ ਦੀ ਦਰ, ਅਰਥਾਤ 1 ਹੋਰ ਵਸਤੂ ਦਾ ਉਪਭੋਗ ਕਰਨ ਦੇ ਬਦਲੇ ਜਾਂ ਐਕਸ ਦੀ 1 ਹੋਰ ਵਸਤੂ ਦਾ ਉਪਭੋਗ ਕਰਨ ਦੇ ਬਦਲੇ ਵਾਈ ਦੀਆਂ ਜੇ ਉਹ ਉਪਭੋਗੀ ਪਹਿਲਾਂ ਨਾਲੋਂ ਘੱਟ ਇਕਾਈਆਂ ਛੱਡਣ ਨੂੰ ਤਿਆਰ ਹੋਵੇ ਜਾਂ ਘੱਟ ਇਕਾਈਆਂ ਛੱਡੇ, ਤਾਂ ਉਸਨੂੰ ਅਸੀਂ ਕਹਿੰਦੇ ਹਾਂ ਘਟਦੀ ਹੋਈ ਸੀਮਾਂਤ ਪ੍ਰਤੀਸਥਾਪਨ ਦੀ ਦਰ। ਤਾਂ ਇਹ ਅਸੀਂ ਅਜਿਊਮ ਕਰਦੇ ਹਾਂ ਕਿ ਇਸ ਅਨਾਲਿਸਿਸ ਦੇ ਵਿੱਚ, ਇਸ ਵਿਸ਼ਲੇਸ਼ਣ ਦੇ ਵਿੱਚ ਘਟਦੀ ਹੋਈ ਸੀਮਾਂਤ ਪ੍ਰਤੀਸਥਾਪਨ ਦੀ ਦਰ। ਫਿਰ ਚੌਥੀ ਅਜੰਪਸ਼ਨ ਅਸੀਂ ਲੈਂਦੇ ਹਾਂ ਨੋਨ ਸੈਟਿਟੀ। ਨੋਨ ਸੈਟਿਟੀ ਮੀਨਸ ਕਿ ਉਹ ਕਦੀ ਵੀ ਉਪਭੋਗੀ ਜਿਹੜਾ ਹੈ ਉਹ ਸੰਤੁਸ਼ਟ ਨਹੀਂ ਹੁੰਦਾ, ਉਹ ਜ਼ਿਆਦਾ ਵਸਤੂ ਦੀ ਮਾਤਰਾ ਨੂੰ ਘੱਟ ਵਸਤੂ ਦੀ ਮਾਤਰਾ ਤੋਂ ਪਸੰਦ ਕਰਦਾ, ਕਿੰਨੀਆਂ ਵੱਧ ਮਾਤਰਾ ਪਸੰਦ ਕਰਦਾ, ਜਿੰਨੀ ਵੀ ਜ਼ਿਆਦਾ ਉਸਨੂੰ ਵੱਧ ਮਾਤਰਾ ਅਸੀਂ ਦੇਵਾਂਗੇ ਉਨੀ ਹੀ ਸੰਤੁਸ਼ਟੀ ਜ਼ਿਆਦਾ ਹੋਏਗੀ। ਇਸਦਾ 1 ਕੋਈ ਲਿਮਿਟ ਹੋਏਗੀ, ਨੋ ਕੋਈ ਲਿਮਿਟ ਨਹੀਂ ਹੈ, ਕੋਈ ਸੀਮਾ ਨਹੀਂ ਹੈ, ਜਿੰਨੀਆਂ ਵਸਤੂਆਂ ਉਹਨੂੰ ਜ਼ਿਆਦਾ ਮਿਲਣਗੀਆਂ ਉਨਾ ਹੀ ਉਸਨੂੰ ਸੰਤੁਸ਼ਟੀ ਕੀ ਹੈ ਜ਼ਿਆਦਾ। ਫਿਰ 1 ਅਜੰਪਸ਼ਨ ਹੋਰ ਅਸੀਂ ਲੈਂਦੇ ਹਾਂ ਕੰਸਿਸਟੈਂਸੀ ਇਨ ਸਿਲੈਕਸ਼ਨ। ਕੰਸਿਸਟੈਂਸੀ ਇਨ ਸਿਲੈਕਸ਼ਨ ਦਾ ਮਤਲਬ ਹੈ ਕੋਈ ਚੁਣਾਵ ਦੇ ਵਿੱਚ ਨਿਯਮਤਾ। ਚੁਣਾਵ ਦੇ ਵਿੱਚ ਨਿਯਮਤਾ ਦਾ ਮਤਲਬ ਇਸ ਟੇਬਲ ਨੂੰ ਦੇਖ ਕੇ ਅਸੀਂ ਜੇ ਗੱਲ ਕਰੀਏ, ਏ ਤੋਂ ਮਿਲਣ ਵਾਲੀ ਸੰਤੁਸ਼ਟੀ ਬੀ ਦੇ ਬਰਾਬਰ ਹੈ ਅਤੇ ਬੀ ਤੋਂ ਮਿਲਣ ਵਾਲੀ ਸੰਤੁਸ਼ਟੀ ਸੀ ਦੇ ਬਰਾਬਰ ਹੈ, ਤਾਂ ਅਸੀਂ ਕਹਿ ਸਕਦੇ ਹਾਂ ਕਿ ਏ ਤੋਂ ਮਿਲਣ ਵਾਲੀ ਸੰਤੁਸ਼ਟੀ ਸੀ ਦੇ ਬਰਾਬਰ ਹੈ। ਇਸ ਨੂੰ ਅਸੀਂ ਕਹਿੰਦੇ ਹਾਂ ਕੰਸਿਸਟੈਂਸੀ। ਫਿਰ ਦੱਸਦੇ ਹਾਂ ਕਿ ਏ ਤੋਂ ਮਿਲਣ ਵਾਲੀ ਸੰਤੁਸ਼ਟੀ ਜਿਹੜੀ ਹੈ ਉਹ ਬੀ ਦੇ ਬਰਾਬਰ ਹੈ, ਬੀ ਤੋਂ ਮਿਲਣ ਵਾਲੀ ਸੰਤੁਸ਼ਟੀ ਜਿਹੜੀ ਹੈ ਉਹ ਸੀ ਦੇ ਬਰਾਬਰ ਹੈ। ਤਾਂ ਇਸਦਾ ਮਤਲਬ ਹੋਇਆ ਏ ਤੋਂ ਮਿਲਣ ਵਾਲੀ ਸੰਤੁਸ਼ਟੀ ਜਿਹੜੀ ਹੈ ਉਹ ਸੀ ਦੇ ਬਰਾਬਰ ਹੈ। ਇਸ ਨੂੰ ਅਸੀਂ ਕਹਿੰਦੇ ਟ੍ਰਾਂਜਿਟਿਵਿਟੀ ਸੰਕਰਮਕਤਾ। ਟ੍ਰਾਂਜਿਟਿਵਿਟੀ ਨੂੰ ਅਸੀਂ ਪੰਜਾਬੀ 'ਚ ਕਹਿੰਦੇ ਹਾਂ ਸੰਕਰਮਕਤਾ। 1 ਹੈ ਕੰਸਿਸਟੈਂਸੀ, ਕੰਸਿਸਟੈਂਸੀ ਨਿਯਮਤਾ। ਨਿਯਮਤਾ ਦੇ ਵਿੱਚ ਅਸੀਂ 1 ਡਾਇਗ੍ਰਾਮ ਦੇ ਵਿੱਚ ਅਸੀਂ ਦਿਖਾ ਸਕਦੇ ਹਾਂ ਕਿ ਜੇ 1 ਕੰਬੀਨੇਸ਼ਨ ਤੋਂ ਉਸਨੂੰ ਸੈਟਿਸਫੈਕਸ਼ਨ ਜ਼ਿਆਦਾ ਮਿਲੇ ਬੀ ਨਾਲੋਂ, ਤਾਂ ਦੂਸਰੀ ਹਾਲਤ ਦੇ ਵਿੱਚ ਉਹ ਬੀ ਨੂੰ ਏ ਨਾਲੋਂ ਜ਼ਿਆਦਾ ਪਸੰਦ ਨਹੀਂ ਕਰੇਗਾ। ਮੈਂ ਰਿਪੀਟ ਕਰਦਾ ਕਿ ਮੰਨ ਲਓ 2 ਕੰਬੀਨੇਸ਼ਨਸ ਹੈ ਏ ਅਤੇ ਬੀ, 1 ਸਥਿਤੀ ਦੇ ਵਿੱਚ ਜਾਂ 1 ਟਾਈਮ ਦੇ ਵਿੱਚ ਉਹ ਏ ਕੰਬੀਨੇਸ਼ਨ ਨੂੰ ਬੀ ਨਾਲੋਂ ਜ਼ਿਆਦਾ ਪਸੰਦ ਕਰਦਾ ਹੈ, ਤਾਂ ਦੂਸਰੇ ਸਮੇਂ ਦੇ ਵਿੱਚ ਜਾਂ ਦੂਸਰੀ ਹਾਲਾਤ ਦੇ ਵਿੱਚ ਉਹ ਬੀ ਕੰਬੀਨੇਸ਼ਨ ਨੂੰ ਏ ਕੰਬੀਨੇਸ਼ਨ ਦੇ ਨਾਲੋਂ ਪਸੰਦ ਨਹੀਂ ਕਰੇਗਾ, ਰਿਵਰਸ ਨਹੀਂ ਕਰੇਗਾ। ਜੇ ਉਹ ਏ ਨੂੰ ਬੀ ਨਾਲੋਂ ਪਸੰਦ ਕਰਦਾ 1 ਸਮੇਂ 'ਤੇ, ਤਾਂ ਇਹੀ ਕੰਬੀਨੇਸ਼ਨ ਜਿਹੜਾ ਹੈ ਦੂਸਰੇ ਸਮੇਂ ਵਿੱਚ ਵੀ ਉਹ ਪਸੰਦ ਕਰੇਗਾ। ਉਸਦੀ ਕੰਸਿਸਟੈਂਸੀ ਜਿਹੜੀ ਹੈ, ਉਸਦੀ ਜਿਹੜੀ ਪ੍ਰੈਫਰੈਂਸ ਜਿਹੜੀ ਹੈ ਉਹ ਏ ਕੰਬੀਨੇਸ਼ਨ ਦੇ ਪ੍ਰਤੀ ਹੀ ਰਹੇਗੀ,
ਸਮੇਂ ਦੇ ਅਨੁਸਾਰ ਉਹ ਉਹਦੀ ਪਸੰਦ ਜਿਹੜੀ ਹੈ ਏ ਨਾਲੋਂ ਬੀ ਦੇ ਪ੍ਰਤੀ ਨਹੀਂ ਹੋਏਗੀ ਜਾਂ ਕਿਸੇ ਹੋਰ ਕੰਬੀਨੇਸ਼ਨ ਦੇ ਪ੍ਰਤੀ ਨਹੀਂ ਹੋਏਗੀ, ਪ੍ਰੋਵਾਈਡਡ ਇਹ ਦੋਨੋਂ ਕੰਬੀਨੇਸ਼ਨ ਜਿਹੜੇ ਨੇ ਅਵੇਲੇਬਲ ਹੋਣ। ਠੀਕ ਹੈ, ਤਾਂ ਦਿਸ ਇਜ਼ ਨੋਨ ਐਜ਼ ਦਾ ਕੰਸਿਸਟੈਂਸੀ ਇਨ ਸਿਲੈਕਸ਼ਨ। ਮਤਲਬ ਇਫ ਏ ਇਜ਼ ਗ੍ਰੇਟਰ ਦੈਨ ਦੈਟ ਆਫ ਬੀ, ਇਨ ਅਨਦਰ ਸਿਚੁਏਸ਼ਨ ਬੀ ਕੈਨ ਨਾਟ ਬੀ ਗ੍ਰੇਟਰ ਦੈਨ ਦੈਟ ਆਫ ਏ। ਤਾਂ ਨੈਕਸਟ ਇਜ਼ ਦਾ ਇੰਡੀਪੈਂਡੈਂਟ ਸਕੇਲ ਆਫ ਪ੍ਰੈਫਰੈਂਸ। ਇੰਡੀਪੈਂਡੈਂਸ ਜਿਹੜਾ ਅਸੀਂ ਸਕੇਲ ਬਣਾਇਆ, ਜਿਹੜਾ ਅਸੀਂ ਟੇਬਲ ਦਿਖਾਇਆ ਸੀਗਾ 6.1, ਉਸ ਟੇਬਲ ਦੇ ਵਿੱਚ ਜਿਹੜੇ ਵੀ ਕੰਬੀਨੇਸ਼ਨ ਅਸੀਂ ਬਣਾਏ ਉਹਨਾਂ ਵਸਤੂਆਂ ਦੀ ਕੀਮਤ ਕਿੰਨੀ ਹੈ, ਚਾਹ ਦੀ ਕੀਮਤ ਕਿੰਨੀ ਹੈ, ਬਿਸਕੁਟ ਦੀ ਕੀਮਤ ਕਿੰਨੀ ਹੈ, ਉਪਭੋਗੀ ਦੀ ਆਮਦਨ ਕਿੰਨੀ ਹੈ, ਇਹਨਾਂ ਗੱਲਾਂ ਤੋਂ ਇਹ ਵਿਸ਼ਲੇਸ਼ਣ ਇੰਡੀਫਰੈਂਸ ਦਾ ਅਨਾਲਿਸਿਸ ਜਿਹੜਾ ਹੈ ਉਹ ਸੁਤੰਤਰ ਹੈ। ਵਸਤੂ ਦੀ ਕੀਮਤ ਕਿੰਨੀ ਹੈ, ਚਾਹ ਦਾ ਕੱਪ ਮਹਿੰਗਾ ਹੈ ਜਾਂ ਬਿਸਕੁਟ ਮਹਿੰਗੇ ਨੇ, ਜਾਂ ਉਪਭੋਗੀ ਜਿਹੜਾ ਹੈ ਉਹਦੀ ਆਮਦਨ ਘੱਟ ਹੈ ਜਾਂ ਜ਼ਿਆਦਾ, ਇਸ ਗੱਲ ਦਾ ਜਿਹੜਾ ਅਸੀਂ ਸਕੇਲ ਬਣਾਉਂਦੇ ਹਾਂ, ਜਿਹੜਾ ਅਸੀਂ ਟੇਬਲ ਬਣਾਉਂਦੇ ਹਾਂ, ਜਿਹੜੇ ਅਸੀਂ ਕੰਬੀਨੇਸ਼ਨਸ ਬਣਾਉਂਦੇ ਹਾਂ, ਉਸ ਦਾ ਕੋਈ ਸੰਬੰਧ ਨਹੀਂ ਹੈ। ਇਹ ਸੀਗਾ ਅਜੰਪਸ਼ਨਸ ਆਫ ਦਾ ਓਰਿਜਨਲ ਯੂਟਿਲਿਟੀ। ਹੁਣ ਇੱਕ ਹੈ ਇੰਡੀਫਰੈਂਸ ਮੈਪ। ਇਹ ਇੰਡੀਫਰੈਂਸ ਜਿਹੜਾ ਨਿਚਲੀ ਡਾਇਗ੍ਰਾਮ ਹੈ ਇਹ ਇੰਡੀਫਰੈਂਸ ਮੈਪ ਹੈ। ਮੈਪ ਦਾ ਮਤਲਬ ਹੈ ਡਿਫਰੈਂਟ ਜਿਹੜੀਆਂ ਕਰਵਸ ਨੇ IC1, IC1 ਕੀ ਹੈ, ਇੰਡੀਫਰੈਂਸ ਕਰਵ 1, ਇੰਡੀਫਰੈਂਸ ਕਰਵ 2, ਇੰਡੀਫਰੈਂਸ ਕਰਵ 3, ਇੰਡੀਫਰੈਂਸ ਕਰਵ 4। ਦਿਸ ਇਜ਼ ਨੋਨ ਐਜ਼ ਦੇਜ਼ ਆਰ ਨੋਨ ਐਜ਼ ਦਾ ਦਿਸ ਇਜ਼ ਨੋਨ ਐਜ਼ ਦਾ ਮੈਪ ਆਫ ਦਾ ਇੰਡੀਫਰੈਂਸ ਕਰਵ। ਮਾਰਜਨ ਰੇਟ ਆਫ ਸਬਸਟੀਟਿਊਸ਼ਨ ਕੀ ਹੁੰਦਾ ਹੈ, ਸਮਾਨ ਪ੍ਰਤੀਸਥਾਪਨ ਦਰ ਕੀ ਹੁੰਦੀ ਹੈ ਆਪਾਂ ਗੱਲ ਕਰ ਚੁੱਕੇ ਹਾਂ। ਟੇਬਲ ਜਿਹੜਾ ਹੈ ਘਟਦੀ ਹੋਈ ਸਮਾਨ ਪ੍ਰਤੀਸਥਾਪਨ ਦਰ ਦਿਖਾ ਰਿਹਾ ਕਿ ਇੱਕ ਹੋਰ ਵਸਤੂ ਦੇ ਬਦਲੇ ਪਹਿਲਾਂ ਉਹ 3 ਇਕਾਈਆਂ ਛੱਡਦਾ, ਫਿਰ ਉਹ 2 ਛੱਡਦਾ, ਫਿਰ ਉਹ 1 ਛੱਡਦਾ। ਮਤਲਬ 1 ਤੋਂ 2 ਜੋ ਅਸੀਂ ਕਰਦੇ ਤਾਂ Y ਦੀਆਂ ਉਹ 3 ਇਕਾਈਆਂ ਛੱਡਦਾ, 10 ਤੋਂ 10 -3 7 ਹੋ ਗਏ। ਜੇ ਉਹ 2 ਤੋਂ 3 ਇਕਾਈਆਂ ਕਰਦਾ, ਇੱਕ ਹੋਰ ਇਕਾਈ X ਦੀ ਕੰਜ਼ੂਮ ਕਰਦਾ ਤਾਂ 7 ਤੋਂ 2 ਮਾਈਨਸ ਕਰਦਾ ਤਾਂ 5 ਹੋ ਗਏ। ਜੇ ਇੱਕ ਹੋਰ ਇਕਾਈ ਦਾ ਉਪਭੋਗ ਕਰਦਾ ਤਾਂ 5 -1 4 ਹੋ ਗਏ। ਦਿਸ ਇਜ਼ ਨੋਨ ਐਜ਼ ਡਿਮਿਨਿਸ਼ਿੰਗ ਮਾਰਜਨ ਰੇਟ ਆਫ ਸਬਸਟੀਟਿਊਸ਼ਨ। ਇਹ ਅਸੀਂ ਪਹਿਲਾਂ ਹੀ ਡਿਸਕਸ ਕਰ ਚੁੱਕੇ ਹਾਂ। ਹੁਣ ਅਸੀਂ ਕਰ ਰਹੇ ਹਾਂ ਪ੍ਰੋਪਰਟੀਜ਼ ਆਫ ਇੰਡੀਫਰੈਂਸ ਕਰਵ। ਜਿਹੜੀਆਂ ਪ੍ਰੋਪਰਟੀਜ਼ ਨੇ, ਪਹਿਲੀ ਪ੍ਰੋਪਰਟੀ ਹੈ ਕਿ ਇੰਡੀਫਰੈਂਸ ਕਰਵ ਸਲੋਪਸ ਡਾਊਨਵਰਡ ਫਰੋਮ ਲੈਫਟ ਟੂ ਰਾਈਟ। ਪ੍ਰੋਪਰਟੀਜ਼ ਨੂੰ ਅਸੀਂ ਕੈਰੇਕਟਰਿਸਟਿਕਸ ਵੀ ਕਹਿ ਦਿੰਦੇ ਹਾਂ, ਫੀਚਰਸ ਵੀ ਕਹਿ ਦਿੰਦੇ ਹਾਂ। ਤਾਂ ਉਦਾਸੀਨ ਵਕਰ ਦੇ ਕੀ ਵਿਸ਼ੇਸ਼ਤਾਵਾਂ ਨੇ, ਤਾਂ ਪਹਿਲੀ ਵਿਸ਼ੇਸ਼ਤਾ ਹੈ ਕਿ ਉਦਾਸੀਨ ਵਕਰ ਦੀ ਢਲਾਨ ਹੇਠਾਂ ਤੋਂ ਉੱਪਰ ਤੋਂ ਹੇਠਾਂ ਵੱਲੋਂ ਝੁਕੀ ਹੀ ਹੁੰਦੀ ਹੈ, ਖੱਬੇ ਤੋਂ ਸੱਜੇ ਵੱਲ। ਇਸ ਨੂੰ ਅਸੀਂ ਇਸ ਤਰ੍ਹਾਂ ਡਿਸਕਸ ਕਰ ਸਕਦੇ ਹਾਂ ਦਿਸ ਇਜ਼ ਫਿਗਰ 4। ਜਿਸ ਤਰ੍ਹਾਂ ਇਸ ਫਿਗਰ 4 ਦੇ ਵਿੱਚ ਜਿਹੜੀ ਪਹਿਲੀ ਡਾਇਗ੍ਰਾਮ ਹੈ ਇਸਦੇ ਵਿੱਚ ਜਿਹੜੀ ਇੰਡੀਫਰੈਂਸ ਕਰਵ ਹੈ ਉਹ ਪੈਰਲਲ ਟੂ ਵਾਈ ਐਕਸਿਸ ਹੈ, ਵਾਈ ਐਕਸਿਸ ਦੇ ਸਮਾਨਾਂਤਰ ਹੈ। ਇਸਦੇ ਵਿੱਚ 2 ਕੰਬੀਨੇਸ਼ਨ ਦਿੱਤੇ ਹੋਏ ਹੈ ਸੀ ਅਤੇ ਏ। ਤਾਂ ਇਸਦੇ ਵਿੱਚ ਦੇਖਦੇ ਹਾਂ ਕਿ 2 ਵਸਤੂਆਂ ਨੇ, ਔਰੇਂਜ ਅਤੇ ਐਪਲ। ਤਾਂ ਐਪਲ ਦੀ ਜਿਹੜੀ ਕੁਆਂਟਿਟੀ ਹੈ ਉਹ ਫਿਕਸ ਹੈ ਅਤੇ ਔਰੇਂਜ ਦੀ ਕੁਆਂਟਿਟੀ ਜਿਹੜੀ ਹੈ ਉਹ ਵੇਰੀ ਕਰਦੀ ਹੈ, ਉਹ ਘੱਟਦੀ ਵੱਧਦੀ ਹੈ। ਸੀ ਕੰਬੀਨੇਸ਼ਨ 'ਤੇ ਕੰਜ਼ੂਮਰ ਨੂੰ ਓ ਐਮ ਕੁਆਂਟਿਟੀ ਆਫ ਔਰੇਂਜ ਮਿਲਦੇ, ਮਤਲਬ ਓ ਐਮ ਮਾਤਰਾ ਦਾ ਸੰਤਰੇ ਅਤੇ ਓ ਵੀ ਮਾਤਰਾ ਜਿਹੜੀ ਹੈ ਸੇਬਾਂ ਦੀ ਮਿਲਦੀ। ਮਤਲਬ ਸੀ ਕੰਬੀਨੇਸ਼ਨ 'ਤੇ ਓ ਐਮ ਕੁਆਂਟਿਟੀ ਐਪਲ ਦੇ ਔਰੇਂਜ ਦੇ ਅਤੇ ਓ ਵੀ ਕੁਆਂਟਿਟੀ ਜਿਹੜੇ ਹੈ ਐਪਲ ਦੇ, ਅਤੇ ਇਹ ਕੰਬੀਨੇਸ਼ਨ 'ਤੇ ਓ ਵੀ ਮਾਤਰਾ ਦੇ ਵਿੱਚ ਸੰਤਰੇ, ਲੇਕਿਨ ਐਪਲ ਦੀ ਮਾਤਰਾ ਜਿਹੜੀ ਹੈ ਉਹ ਫਿਕਸ ਰਹਿੰਦੀ ਹੈ। ਮੋਟੇ ਤੌਰ 'ਤੇ ਇਹ ਕੰਬੀਨੇਸ਼ਨ 'ਤੇ ਉਸਨੂੰ ਔਰੇਂਜ ਜ਼ਿਆਦਾ ਮਿਲਦੇ ਹੈ ਅਤੇ ਸੀ ਕੰਬੀਨੇਸ਼ਨ 'ਤੇ ਔਰੇਂਜ ਘੱਟ ਮਿਲਦੇ ਹੈ, ਜਦੋਂ ਕਿ ਐਪਲ ਦੀ ਮਾਤਰਾ ਕੀ ਹੈ ਸਮਾਨ ਰਹਿੰਦੀ ਹੈ। ਤਾਂ ਹੁਣ ਸਪਸ਼ਟ ਹੈ ਕਿ ਇਹ ਕੰਬੀਨੇਸ਼ਨ ਤੋਂ ਮਿਲਣ ਵਾਲੀ ਸੰਤੁਸ਼ਟੀ ਜਿਹੜੀ ਹੈ ਸੀ ਕੰਬੀਨੇਸ਼ਨ ਨਾਲੋਂ ਜ਼ਿਆਦਾ ਹੋਏਗੀ। ਕਿਉਂ ਜ਼ਿਆਦਾ ਹੋਏਗੀ? ਕਿਉਂਕਿ ਇਹ ਕੰਬੀਨੇਸ਼ਨ 'ਤੇ ਸੰਤਰੇ ਉਸਨੂੰ ਜ਼ਿਆਦਾ ਮਿਲਦੇ ਹੈ ਅਤੇ ਸੀ ਕੰਬੀਨੇਸ਼ਨ 'ਤੇ ਸੰਤਰੇ ਘੱਟ ਮਿਲਦੇ ਹੈ, ਜਦੋਂ ਕਿ ਐਪਲ ਦੀ ਮਾਤਰਾ ਸਮਾਨ ਹੈ। ਤਾਂ ਕਿਉਂਕਿ ਇਸ ਕਰਵ ਦੇ ਉੱਤੇ
ਜਿਹੜੇ ਕੰਬੀਨੇਸ਼ਨ ਪਾਏ ਜਾ ਰਹੇ ਹਨ ਦੋ ਵਸਤੂਆਂ ਦੇ, ਉਹਨਾਂ ਤੋਂ ਮਿਲਣ ਵਾਲੀ ਸੰਤੁਸ਼ਟੀ ਇੱਕ ਦੂਜੇ ਦੇ ਬਰਾਬਰ ਨਹੀਂ ਹੈ, ਤਾਂ ਇਹ ਉਦਾਸੀਨ ਵਕਤ ਨਹੀਂ ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਕਿਉਂਕਿ ਉਦਾਸੀਨ ਵਕਤ ਦੀ ਡੈਫੀਨੇਸ਼ਨ ਦੇ ਮੁਤਾਬਕ ਹੀ, ਪਰਿਭਾਸ਼ਾ ਦੇ ਮੁਤਾਬਕ ਹੀ ਇਸ ਰੇਖਾ ਦੇ ਉੱਤੇ ਜਿੰਨੇ ਵੀ ਕੰਬੀਨੇਸ਼ਨ ਪਾਏ ਜਾਣਗੇ ਉਹਨਾਂ ਤੋਂ ਮਿਲਣ ਵਾਲੀ ਸੰਤੁਸ਼ਟੀ ਇੱਕ ਦੂਜੇ ਦੇ ਕੀ ਹੋਏਗੀ? ਸਮਾਨ ਹੋਏਗੀ, ਬਰਾਬਰ ਹੋਏਗੀ। ਜੇ ਸੰਤੁਸ਼ਟੀ ਬਰਾਬਰ ਨਾ ਹੋਵੇ, ਉਹ ਰੇਖਾ ਜਿਹੜੀ ਹੈ, ਉਹ ਕਰਵ ਜਿਹੜੀ ਹੈ, ਇੰਡੀਫਰੈਂਸ ਕਰਵ, ਉਦਾਸੀਨ ਵਕਤ ਨਹੀਂ ਹੋ ਸਕਦਾ। ਇਸੇ ਤਰ੍ਹਾਂ ਬੀ ਡਾਇਗਰਾਮ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਦਾਸੀਨ ਵਕਤ ਜਿਹੜੀ ਹੈ ਉਹ LL2 ਐਕਸ ਐਕਸਿਸ ਹੈ, ਐਕਸ ਐਕਸ ਦੇ ਸਮਾਨਾਂਤਰ ਹੈ। ਇਸ ਕਰਵ ਦੇ ਵਿੱਚ ਵੀ ਔਰੇਂਜ ਅਸੀਂ ਸਥਿਰ ਰੱਖ ਲਏ, ਔਰੇਂਜ ਦੀ ਮਾਤਰਾ ਸਥਿਰ ਰੱਖ ਲਈ, ਅਤੇ ਐਪਲ ਦੀ ਮਾਤਰਾ ਅਸੀਂ ਘਟਾ ਵਧਾ ਸਕਦੇ ਹਾਂ। ਸੀ ਕੰਬੀਨੇਸ਼ਨ 'ਤੇ ਐਪਲ ਘੱਟ ਮਿਲਦੇ ਹੈ, ਐਚ ਕੰਬੀਨੇਸ਼ਨ 'ਤੇ ਐਪਲ ਦੀ ਮਾਤਰਾ ਜ਼ਿਆਦਾ ਮਿਲਦੀ ਹੈ। ਇਸ ਕਰਕੇ ਐਚ ਕੰਬੀਨੇਸ਼ਨ 'ਤੇ ਸੰਤੁਸ਼ਟੀ ਜ਼ਿਆਦਾ ਹੋਏਗੀ, ਸੀ ਕੰਬੀਨੇਸ਼ਨ 'ਤੇ ਘੱਟ ਹੋਏਗੀ। ਕਿਉਂਕਿ ਸੰਤੁਸ਼ਟੀ ਦਾ ਪੱਧਰ, ਸੰਤੁਸ਼ਟੀ ਦਾ ਜਿਹੜਾ ਲੈਵਲ ਹੈ ਉਹ ਸਮਾਨ ਨਹੀਂ ਹੈ, ਇਸ ਕਰਕੇ ਇਹ ਕਰਨ ਵੀ ਉਦਾਸੀਨ ਵਕਤ ਨਹੀਂ ਹੋ ਸਕਦੀ। ਤੀਸਰੀ ਸੰਭਾਵਨਾ ਜਿਹੜੀ ਹੈ ਕਿ ਮੰਨ ਲਓ ਉਦਾਸੀਨ ਵਕਤ ਜਿਹੜੀ ਹੈ ਨਿਸ਼ਚਿਤ ਉੱਪਰ ਵੱਲ ਨੂੰ ਹੋਵੇ, ਜਿਸ ਤਰ੍ਹਾਂ IJ ਕਰਵ ਦਿਖਾਈ ਗਈ ਹੈ ਸੀ ਡਾਇਗਰਾਮ। ਇਸਦੇ ਵਿੱਚ ਸੀ ਕੰਬੀਨੇਸ਼ਨ 'ਤੇ ਔਰੇਂਜ ਅਤੇ ਐਪਲ ਘੱਟ ਨੇ ਬੀ ਕੰਬੀਨੇਸ਼ਨ ਨਾਲੋਂ, ਅਤੇ ਬੀ ਕੰਬੀਨੇਸ਼ਨ 'ਤੇ ਘੱਟ ਨੇ ਏ ਕੰਬੀਨੇਸ਼ਨ ਦੇ ਨਾਲੋਂ। ਏ ਕੰਬੀਨੇਸ਼ਨ ਦੇ ਵਿੱਚ ਔਰੇਂਜ ਅਤੇ ਐਪਲ ਦੀ ਮਾਤਰਾ ਬੀ ਅਤੇ ਸੀ ਨਾਲੋਂ ਜ਼ਿਆਦਾ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹਨਾਂ ਤਿੰਨਾਂ ਕੰਬੀਨੇਸ਼ਨ 'ਤੇ ਜਿਹੜੀ ਸੈਟਿਸਫੈਕਸ਼ਨ ਦਾ ਲੈਵਲ ਹੈ ਇੱਕ ਦੂਜੇ ਦੇ ਬਰਾਬਰ ਨਹੀਂ ਹੈ। ਇਸ ਡਾਇਗਰਾਮ ਦੇ ਮੁਤਾਬਕ ਏ ਕੰਬੀਨੇਸ਼ਨ 'ਤੇ ਮਿਲਣ ਵਾਲੀ ਸੰਤੁਸ਼ਟੀ ਬੀ ਨਾਲੋਂ ਜ਼ਿਆਦਾ ਹੈ, ਅਤੇ ਬੀ ਤੋਂ ਮਿਲਣ ਵਾਲੀ ਸੰਤੁਸ਼ਟੀ ਸੀ ਨਾਲੋਂ ਜ਼ਿਆਦਾ ਹੈ। ਕਿਉਂਕਿ ਅਸੀਂ ਮਾਨਤਾ 'ਚ ਲਿਆ ਨੋਨ ਸੈਟਿਟੀ ਕਿ ਉਹ ਵੱਧ ਵਸਤੂਆਂ ਨੂੰ ਘੱਟ ਵਸਤੂਆਂ ਦੇ ਨਾਲੋਂ ਜ਼ਿਆਦਾ ਪਸੰਦ ਕਰਦਾ ਹੈ। ਜੇ ਉਸਨੂੰ ਵੱਧ ਵਸਤੂਆਂ ਦਾ ਉਪਭੋਗ ਕਰਨ ਨੂੰ ਮਿਲਦਾ ਹੈ ਤਾਂ ਉਸਦੀ ਸੰਤੁਸ਼ਟੀ ਜਿਹੜੀ ਹੈ ਘੱਟ ਵਸਤੂਆਂ ਦੇ ਨਾਲੋਂ ਜ਼ਿਆਦਾ ਹੋਏਗੀ। ਤਾਂ ਕਿਉਂਕਿ ਇਸ ਉਦਾਸੀਨ ਪੱਧਰ 'ਤੇ ਜਿੰਨੇ ਵੀ ਕੰਬੀਨੇਸ਼ਨ ਪਾਏ ਜਾ ਰਹੇ ਹੈ ਉਹਨਾਂ ਤੋਂ ਮਿਲਣ ਵਾਲੀ ਸੰਤੁਸ਼ਟੀ ਸਮਾਨ ਨਹੀਂ ਹੈ, ਸੀ ਤੋਂ ਮਿਲਣ ਵਾਲੀ ਸੰਤੁਸ਼ਟੀ ਬੀ ਦੇ ਬਰਾਬਰ ਜਾਂ ਬੀ ਤੋਂ ਮਿਲਣ ਵਾਲੀ ਸੰਤੁਸ਼ਟੀ ਏ ਦੇ ਬਰਾਬਰ ਨਹੀਂ ਹੈ, ਇਸ ਕਰਕੇ ਇਹ ਉਦਾਸੀਨ ਪੱਧਰ ਨਹੀਂ ਹੋ ਸਕਦਾ। ਤਾਂ ਫਿਰ ਅਸੀਂ ਕੀ ਨਤੀਜਾ ਕੱਢ ਸਕਦੇ ਹਾਂ, ਕੰਕਲੂਜਨ ਕੀ ਲੈ ਸਕਦੇ ਹਾਂ ਕਿ ਨਾ ਤਾਂ ਉਦਾਸੀਨ ਵਕਤ ਵਾਈ ਐਕਸ ਦੇ ਸਮਾਨਾਂਤਰ ਹੋ ਸਕਦੀ ਹੈ, ਨਾ ਹੀ ਐਕਸ ਐਕਸ ਦੇ ਸਮਾਨਾਂਤਰ ਹੋ ਸਕਦੀ ਹੈ, ਨਾ ਹੀ ਨੀਚੇ ਤੋਂ ਉੱਪਰ ਵੱਲੋਂ ਜਾ ਸਕਦੀ ਹੈ। ਤਾਂ ਫਿਰ ਹੋਰ ਕੀ ਪੋਸੀਬਿਲਿਟੀ ਰਹਿ ਗਈ, ਕੀ ਸੰਭਾਵਨਾ ਰਹਿ ਗਈ? ਉਹ ਹੈ ਡੀ ਪੋਸੀਬਿਲਿਟੀ ਕਿ ਉਦਾਸੀਨ ਵਕਤ ਐਲ ਤੋਂ ਐਮ ਵੱਲ, ਮਤਲਬ ਕਿ ਖੱਬੇ ਤੋਂ ਸੱਜੇ ਨੂੰ, ਉੱਪਰ ਤੋਂ ਹੇਠਾਂ ਵੱਲ ਨੂੰ ਆਏਗੀ। ਇਸ ਕਰਵ 'ਤੇ ਜਿਹੜੇ ਕੰਬੀਨੇਸ਼ਨ ਪਾਏ ਜਾਂਦੇ ਨੇ ਏ ਅਤੇ ਬੀ, ਇਹਨਾਂ ਤੋਂ ਮਿਲਣ ਵਾਲੀ ਸੰਤੁਸ਼ਟੀ ਇੱਕ ਦੂਜੇ ਦੇ ਬਰਾਬਰ। ਦੂਸਰੀ ਜਿਹੜੀ ਪ੍ਰੋਪਰਟੀ ਹੈ ਉਦਾਸੀਨ ਵਕਤ ਦੀ ਉਹ ਹੈ ਕਿ ਇੰਡੀਫਰੈਂਸ ਕਰਵਸ ਆਰ ਜਨਰਲੀ ਕਨਵੈਕਸ ਟੂ ਦਾ ਪੁਆਇੰਟ ਆਫ ਓਰੀਜਨ, ਟੂ ਦਾ ਪੁਆਇੰਟ ਆਫ ਓਰੀਜਨ। ਮਤਲਬ ਇਹ ਕੀ ਹੈ ਕਿ ਉਦਾਸੀਨ ਵਕਤ ਆਮ ਤੌਰ 'ਤੇ ਮੂਲ ਬਿੰਦੂ ਵੱਲ ਨੂੰ ਝੁਕੀ ਹੁੰਦੀ ਹੈ। ਇਹ ਇਸ ਮਾਨਤਾ ਦੇ ਆਧਾਰਿਤ ਹੈ, ਇਸ ਅਜੰਪਸ਼ਨ ਦੇ ਆਧਾਰਿਤ ਹੈ ਕਿ ਡਿਮਨਿਸ਼ਿੰਗ ਮਾਰਜਨ ਰੇਟ ਆਫ ਸਬਸਟੀਟਿਊਸ਼ਨ, ਕਿ ਸਮਾਨ ਪ੍ਰਤੀਸਥਾਪਨ ਦਰ ਜਿਹੜੀ ਹੈ ਘਟਦੀ ਹੋਈ ਹੁੰਦੀ ਹੈ, ਜਾਂ ਇਹ ਅਜੰਪਸ਼ਨ ਅਸੀਂ ਲੈ ਰਹੇ ਹਾਂ। ਇਸ ਪ੍ਰੋਪਰਟੀ ਨੂੰ ਡਿਸਕਸ ਕਰਨ ਦੇ ਲਈ ਇਹ ਡਾਇਗਰਾਮ ਦੇਖੋ। ਇਸ ਡਾਇਗਰਾਮ ਦੇ ਇਹ ਪਾਰਟ ਦੇ ਵਿੱਚ ਇੰਡੀਫਰੈਂਸ ਕਰਵ ਇੱਕ ਸਟੇਟ ਲਾਈਨ ਹੈ, ਇੱਕ ਸਿੱਧੀ ਰੇਖਾ ਹੈ। ਇਹ ਜੇ ਸਿੱਧੀ ਰੇਖਾ ਹੋਵੇ ਤਾਂ ਅਸੀਂ ਦੇਖਦੇ ਹਾਂ ਕਿ ਜੇ ਉਹ ਐਪਲ ਜਿਹੜਾ ਹੈ 1 ਤੋਂ 2 ਕਰਦਾ ਹੈ ਤਾਂ ਸੰਤਰੇ ਵੀ 1 ਤੋਂ 2 ਹੁੰਦੇ ਹੈ। ਜੇ ਉਹ ਐਪਲ 2 ਤੋਂ 3 ਕਰਦਾ ਤਾਂ ਸੰਤਰੇ ਵੀ 2 ਤੋਂ 3 ਹੁੰਦੇ ਹੈ। ਜੇ ਐਪਲ 3 ਤੋਂ 4 ਉਹ ਸੰਖਿਆ ਵਧਾਉਂਦਾ ਹੈ ਤਾਂ ਔਰੇਂਜ ਵੀ 3 ਤੋਂ 4 ਹੁੰਦੇ। ਕਹਿੰਦਾ ਮਤਲਬ ਕਿ ਜਿਸ ਜਾਂ ਉਸੇ ਦਰ ਦੇ ਨਾਲ ਘੱਟਦੇ ਹੈ। ਮਤਲਬ ਇਸ ਤਰ੍ਹਾਂ ਗੱਲ ਇਸ ਨੂੰ ਉਲਟੀ ਤਰ੍ਹਾਂ ਆਪਾਂ ਡਿਸਕਸ ਕਰਦੇ ਹਾਂ ਕਿ ਜੇ ਐਪਲ 1 ਤੋਂ 2 ਕਰਦਾ
ਤਾਂ ਸੰਤਰੇ ਉਹ ਚਾਰ ਤੋਂ ਤਿੰਨ ਕਰਦਾ, ਇੱਕ ਇਕਾਈ ਛੱਡਣ ਨੂੰ ਤਿਆਰ ਹੈ। ਜੇ ਦੋ ਤੋਂ ਤਿੰਨ ਕਰਦੇ ਹਾਂ ਤਾਂ ਵੀ ਤਿੰਨ ਤੋਂ ਦੋ ਇੱਕ ਇਕਾਈ ਛੱਡਣ ਨੂੰ ਤਿਆਰ ਹੈ। ਜੇ ਤਿੰਨ ਤੋਂ ਚਾਰ ਕਰਦੇ ਹਾਂ ਤਾਂ ਦੋ ਤੋਂ ਇੱਕ ਕਰਦਾ, ਤਾਂ ਵੀ ਇੱਕ ਇਕਾਈ ਛੱਡਣ ਨੂੰ ਤਿਆਰ ਹੈ। ਕਹਿੰਦਾ ਮਤਲਬ ਐਪਲ ਦੀ ਇੱਕ ਇਕਾਈ ਹੋਰ ਦੇ ਬਦਲੇ ਉਹ ਔਰੇਂਜ ਦੀ ਸਮਾਨ ਮਾਤਰਾ ਛੱਡਣ ਨੂੰ ਤਿਆਰ ਹੈ। ਚਾਰ ਤੋਂ ਤਿੰਨ, ਤਿੰਨ ਤੋਂ ਦੋ, ਦੋ ਤੋਂ ਇੱਕ, ਤਾਂ ਸਮਾਨ ਪ੍ਰਤੀਸਥਾਪਨ ਦਾ। ਜੇ ਇੰਡੀਫਰੈਂਸ ਕਰਵ ਇੱਕ ਸਟੇਟ ਲਾਈਨ ਹੁੰਦੀ ਹੈ, ਇੱਕ ਸਿੱਧੀ ਰੇਖਾ ਹੁੰਦੀ ਹੈ, ਤਾਂ ਉਸ ਹਾਲਤ ਦੇ ਵਿੱਚ ਸੀਮਾਂਤ ਪ੍ਰਤੀਸਥਾਪਨ ਦਰ ਸਮਾਨ ਹੋਏਗੀ, ਕੋਂਸਟੈਂਟ ਹੋਏਗੀ, ਕੋਂਸਟੈਂਟ ਮਾਰਜਨ ਰੇਟ ਆਫ ਸਬਸਟੀਟਿਊਸ਼ਨ ਹੋਏਗੀ, ਜਿਹੜੀ ਕਿ ਅਜੰਪਸ਼ਨ ਦੇ ਮੁਤਾਬਕ ਗਲਤ ਹੈ। ਕਿਉਂਕਿ ਅਜੰਪਸ਼ਨ ਦੇ ਮੁਤਾਬਕ, ਮਾਨਤਾ ਦੇ ਮੁਤਾਬਕ ਸੀਮਾਂਤ ਪ੍ਰਤੀਸਥਾਪਨ ਦਰ ਘਟਦੀ ਹੋਈ ਹੋਣੀ ਚਾਹੀਦੀ ਹੈ, ਨਾ ਕਿ ਸਮਾਨ ਹੋਣੀ ਚਾਹੀਦੀ ਹੈ। ਇਸ ਕਰਕੇ ਉਦਾਸੀ ਵਕਰ ਜਿਹੜੀ ਹੈ ਸਟੇਟ ਲਾਈਨ ਸਿੱਧੀ ਰੇਖਾ ਨਹੀਂ ਹੋ ਸਕਦੀ। ਦੂਸਰਾ ਜਿਹੜਾ ਪੋਸੀਬਿਲਿਟੀ ਹੈ ਦੂਸਰੀ ਜਿਹੜੀ ਡਾਇਗਰਾਮ ਦਾ ਪਾਰਟ ਹੈ ਉਹ ਹੈ ਕਨਕੇਵ। ਕਨਕੇਵ ਮੇਰੇ ਮੂਲ ਬਿੰਦੂ ਤੋਂ ਦੂਰ, ਮੂਲ ਬਿੰਦੂ ਕੀ ਹੋ ਗਿਆ, ਜਿਹੜਾ ਸ਼ੂਨੇ ਲਿਖਿਆ ਹੋਇਆ, ਸ਼ੂਨੇ ਨਹੀਂ ਹੈ, ਉਹ ਹੈ ਪੁਆਇੰਟ ਆਫ ਓਰੀਜਨ। ਤਾਂ ਜੇ ਮੂਲ ਬਿੰਦੂ ਤੋਂ ਦੂਰ ਹੈ, ਇਸ ਡਾਇਗਰਾਮ ਤੋਂ ਸਾਨੂੰ ਪਤਾ ਲੱਗਦਾ ਕਿ ਜੇ ਉਹ ਐਪਲ ਨੂੰ ਇੱਕ ਤੋਂ ਦੋ ਕਰਦਾ ਤਾਂ ਉਹ ਸੰਤਰੇ ਜਿਹੜੇ ਨੇ ਦਸ ਤੋਂ ਨੌ ਕਰਦਾ, ਇੱਕ ਇਕਾਈ ਛੱਡਣ ਨੂੰ ਤਿਆਰ। ਜੇ ਉਹ ਅਸੀਂ ਐਪਲ ਜਿਹੜੇ ਨੇ ਦੋ ਤੋਂ ਤਿੰਨ ਕਰਦੇ ਹਾਂ ਤਾਂ ਸੰਤਰੇ ਜਿਹੜੇ ਨੇ ਉਹ ਤੋਂ ਛੇ, ਤਿੰਨ ਛੱਡਣ ਨੂੰ ਤਿਆਰ। ਪਹਿਲਾਂ ਇੱਕ ਛੱਡਦਾ ਫਿਰ ਤਿੰਨ। ਜੇ ਅਸੀਂ ਐਪਲ ਤਿੰਨ ਤੋਂ ਚਾਰ ਕਰਦੇ ਹਾਂ, ਇੱਕ ਇਕਾਈ ਐਪਲ ਦੀ ਹੋਰ ਕਰਦੇ ਹਾਂ, ਤਾਂ ਸੰਤਰੇ ਉਹ ਛੇ ਤੋਂ ਇੱਕ, ਪੰਜ ਇਕਾਈਆਂ ਛੱਡਣ ਨੂੰ ਤਿਆਰ। ਮਤਲਬ ਕਿ ਐਪਲ ਦੀ ਇੱਕ ਹੋਰ ਇਕਾਈ ਦੇ ਬੋਲੇ ਸੰਤਰੇ ਦੀਆਂ ਪਹਿਲਾਂ ਨਾਲੋਂ ਜ਼ਿਆਦਾ ਇਕਾਈਆਂ ਛੱਡਣ ਨੂੰ ਤਿਆਰ। ਜਦੋਂ ਕਿ ਮਨ ਤਾਂ ਚਲੇ ਹੈ ਪਹਿਲਾਂ ਨਾਲੋਂ ਘੱਟ ਇਕਾਈਆਂ ਛੱਡਣੀਆਂ ਚਾਹੀਦੀਆਂ, ਨਾ ਕਿ ਵੱਧ ਇਕਾਈਆਂ ਛੱਡਣੀਆਂ ਚਾਹੀਦੀਆਂ। ਇਸ ਨੂੰ ਅਸੀਂ ਕਹਿੰਦੇ ਹਾਂ ਇਨਕਰੀਜਿੰਗ ਮਾਰਜਨ ਰੇਟ ਆਫ ਸਬਸਟੀਟਿਊਸ਼ਨ, ਸੀਮਾਂਤ ਪ੍ਰਤੀਸਥਾਪਨ ਦਾ ਵੱਧਾ ਹੋਇਆ ਦਰ, ਵੱਧਦੀ ਹੋਈ ਦਰ। ਤਾਂ ਇਹ ਵੀ ਅਜੰਪਸ਼ਨ ਦੇ ਅਗੇਂਸਟ ਹੈ, ਅਜੰਪਸ਼ਨ ਦੇ ਉਲਟ ਹੈ, ਇਸ ਕਰਕੇ ਇਹ ਵੀ ਉਦਾਸੀਨ ਵਕਰ ਨਹੀਂ ਹੋ ਸਕਦੀ। ਤਾਂ ਉਦਾਸੀਨ ਵਕਰ ਸਿੱਧੀ ਰੇਖਾ ਨਹੀਂ ਹੋ ਸਕਦੀ, ਉਦਾਸੀਨ ਵਕਰ ਮੂਲ ਬਿੰਦੂ ਤੋਂ ਦੂਰ ਨਹੀਂ ਹੋ ਸਕਦੇ। ਤਾਂ ਤੀਸਰਾ ਅਲਟਰਨੇਟਿਵ ਸਾਡੇ ਕੋਲ ਬਚਿਆ ਸੀ, ਜਿਹੜਾ ਕਿ ਅਸੀਂ ਕਈ ਵਾਰੀ ਡਿਸਕਸ ਕਰ ਚੁੱਕੇ ਹਾਂ, ਇਹ ਹੈ ਕਨਵੈਕਸ ਟੂ ਦਾ ਪੁਆਇੰਟ ਆਫ ਰੀਜ਼ਨ, ਕਿ ਮੂਲ ਬਿੰਦੂ ਵੱਲ ਨੂੰ ਝੁਕੀ ਹੋਈ ਹੈ ਉਦਾਸੀਨ ਵਕਰ ਇੰਡੀਫਰੈਂਸ ਕਰਵ। ਇਸਦੇ ਵਿੱਚ ਅਸੀਂ ਦੇਖਦੇ ਹਾਂ ਕਿ ਐਪਲ ਦੀ ਇੱਕ ਹੋਰ ਇਕਾਈ ਦੇ ਬਦਲੇ ਉਹ ਸੰਤਰੇ ਦੀਆਂ ਪਹਿਲਾਂ ਨਾਲੋਂ ਘੱਟ ਇਕਾਈਆਂ ਛੱਡਣ ਨੂੰ ਤਿਆਰ ਹੈ। ਪਹਿਲਾਂ ਉਹ ਤਿੰਨ ਛੱਡਦਾ ਹੈ, ਫਿਰ ਦੋ ਛੱਡਦਾ, ਫਿਰ ਇੱਕ, ਦਸ ਤੋਂ ਸੱਤ ਹੋ ਗਿਆ, ਤਿੰਨ ਛੱਡਦਾ, ਫਿਰ ਸੱਤ ਤੋਂ ਪੰਜ, ਦੋ, ਫਿਰ ਪੰਜ ਤੋਂ ਚਾਰ, ਇੱਕ ਇਕਾਈ ਉਹ ਛੱਡਦਾ। ਤਾਂ ਇਹ ਇੱਕ ਦੂਸਰੀ ਪ੍ਰੋਪਰਟੀ ਹੋਈ ਕਿ ਇੰਡੀਫਰੈਂਸ ਕਰਵ ਮੂਲ ਬਿੰਦੂ ਵੱਲ ਨੂੰ ਝੁਕੀ ਹੋਈ ਹੁੰਦੀ ਹੈ। ਤਾਂ ਤੀਸਰੀ ਪ੍ਰੋਪਰਟੀ ਜਿਹੜੀ ਹੈ ਉਹ ਅਸੀਂ ਕਰਦੇ ਹਾਂ ਕਿ ਹਾਇਰ ਇੰਡੀਫਰੈਂਸ ਕਰਵ ਰਿਪ੍ਰੈਜੈਂਟ ਹਾਇਰ ਲੈਵਲ ਆਫ ਸੈਟਿਸਫੈਕਸ਼ਨ, ਜਿੰਨੀ ਉੱਚੀ ਉਦਾਸੀਨ ਪੱਧਰ ਹੋਏਗੀ ਉਨੀ ਹੀ ਸੰਤੁਸ਼ਟੀ ਜ਼ਿਆਦਾ ਹੋਏਗੀ। ਇਹ ਜਿਹੜਾ ਡਾਇਗਰਾਮ ਹੈ ਇਸ ਵਨ, ਇਹ ਸ਼ੋਅ ਕਰਦੀ ਹੈ ਕਿ ਜਿੰਨੀ ਉੱਚੀ ਉਦਾਸੀਨ ਪੱਧਰ ਹੋਏਗੀ ਉਨੀ ਹੀ ਲੈਵਲ ਆਫ ਸੈਟਿਸਫੈਕਸ਼ਨ ਕੀ ਹੈ ਜ਼ਿਆਦਾ ਹੋਏਗੀ। ਆ ਦੋ ਵਸਤੂਆਂ ਨੇ ਕਮੋਡਿਟੀ ਐਕਸ ਐਂਡ ਕਮੋਡਿਟੀ ਵਾਈ, ਆਈ ਸੀ ਵਨ ਅਤੇ ਇੰਡੀਫਰੈਂਸ ਕਰਵ ਵਨ ਦੇ ਉੱਤੇ ਇੱਕ ਕੰਬੀਨੇਸ਼ਨ ਹੈ ਏ। ਇਹ ਕੰਬੀਨੇਸ਼ਨ ਦੇ ਉੱਤੇ, ਬਿੰਦੂ ਦੇ ਉੱਤੇ ਉਹ ਐਕਸ ਅਤੇ ਵਾਈ ਦੀ ਘੱਟ ਇਕਾਈਆਂ ਕੰਜ਼ੂਮ ਕਰਦਾ, ਅਤੇ ਜਦੋਂ ਉਦਾਸੀ ਵਕਰ ਆਈ ਸੀ ਵਨ ਤੋਂ ਸ਼ਿਫਟ ਹੋ ਕੇ ਆਈ ਸੀ ਟੂ ਬਣ ਜਾਂਦੀ ਹੈ, ਇਸ 'ਤੇ ਮੰਨ ਲਓ ਕੋਈ ਵੀ ਕੰਬੀਨੇਸ਼ਨ ਬੀ ਪਾਇਆ ਜਾਂਦਾ, ਤਾਂ ਬੀ ਅਤੇ ਐਕਸ ਦੀ ਕੁਆਂਟਿਟੀ ਸੇਮ ਹੈ ਅਤੇ ਵਾਈ ਦੀ ਮਾਤਰਾ ਜ਼ਿਆਦਾ ਹੋ ਜਾਏਗੀ। ਲੇਕਿਨ ਇਸੀ ਆਈ ਸੀ ਟੂ ਕੰਬੀਨੇਸ਼ਨ ਕਰਨ ਦੇ ਉੱਤੇ ਜੇ ਸੀ ਕੰਬੀਨੇਸ਼ਨ ਦੀ ਗੱਲ ਕਰੀਏ ਤਾਂ ਵਾਈ ਦੀ ਕੁਆਂਟਿਟੀ ਸੇਮ ਹੈ ਪਰੰਤੂ ਐਕਸ ਦੀ ਕੁਆਂਟਿਟੀ ਕੀ ਹੈ ਜ਼ਿਆਦਾ ਹੋ ਜਾਏਗੀ। ਤਾਂ ਆਈ ਸੀ ਟੂ 'ਤੇ ਕੋਈ ਵੀ ਜਿਹੜਾ ਕੰਬੀਨੇਸ਼ਨ ਹੈ ਉਸ ਤੋਂ ਮਿਲਣ ਵਾਲੀ ਸੈਟਿਸਫੈਕਸ਼ਨ ਜਿਹੜੀ ਹੈ ਆਈ ਸੀ ਵਨ ਨਾਲੋਂ ਜ਼ਿਆਦਾ ਹੋਏਗੀ। ਤਾਂ ਜਿੰਨੀ ਉੱਚੀ ਉਦਾਸੀ ਪੱਧਰ ਹੋਏਗੀ ਉਨੀ ਹੀ ਸੰਤੁਸ਼ਟੀ ਦਾ ਪੱਧਰ ਕੀ ਹੈ ਜ਼ਿਆਦਾ ਹੋਏਗਾ। ਅਤੇ ਚੌਥੀ ਪ੍ਰੋਪਰਟੀ ਹੈ ਜਿਹੜੀ
ਉੱਪਰ ਲਿਖੀ ਹੋਈ ਹੈ ਕਿ ਉਦਾਸੀਨ ਵਕਰਾਂ ਇੱਕ ਦੂਜੇ ਨੂੰ ਕੱਟ ਨਹੀਂ ਸਕਦੀਆਂ। ਇੰਡੀਫਰੈਂਸ ਕਰਵਸ ਕੈਨ ਨਾਟ ਇੰਟਰਸੈਕਟ ਈਚ ਅਦਰ। ਇਸ ਦੇ ਵਿੱਚ ਆਹ ਜਿਹੜੀ ਸਾਡੇ ਕੋਲ ਡਾਇਗਰਾਮ ਹੈ, ਇਸਦੇ ਵਿੱਚ ਇੱਕ ਕਰਨ ਲਓ IC1। IC1 ਦੇ ਉੱਤੇ ਦੋ ਕੰਬੀਨੇਸ਼ਨਸ ਹੈ, ਸੀ ਅਤੇ ਏ। ਸੀ ਤੋਂ ਮਿਲਣ ਵਾਲੀ ਜਿਹੜੀ ਸੈਟਿਸਫੈਕਸ਼ਨ ਹੈ, ਸੀ ਤੋਂ ਮਿਲਣ ਵਾਲੀ ਸੰਤੁਸ਼ਟੀ, ਉਹ ਏ ਦੇ ਬਰਾਬਰ ਹੈ। ਹੁਣ ਇੱਕ ਇੰਡੀਫਰੈਂਸ ਕਰਵ IC2 ਜਿਹੜੀ ਕਿ ਇਸ ਤੋਂ ਉੱਚੀ ਹੈ, ਇਹ ਕਰਵ ਸੀ ਦੇ ਵਿੱਚੋਂ ਪਾਸ ਹੋ ਕੇ ਸੀ ਦੇ ਵਿੱਚੋਂ ਲੰਘਦੀ ਹੋਈ ਜਾਂਦੀ ਹੈ ਅਤੇ ਇਸ ਦੇ ਦੋ ਕੰਬੀਨੇਸ਼ਨ ਹੈ ਸੀ ਅਤੇ ਬੀ। ਸੀ ਤੋਂ ਮਿਲਣ ਵਾਲੀ ਸੈਟਿਸਫੈਕਸ਼ਨ ਬੀ ਦੇ ਬਰਾਬਰ ਹੈ। ਜੇ ਇਹਨਾਂ ਦੋਨਾਂ ਨੂੰ ਅਸੀਂ ਕੰਪੇਅਰ ਕਰੀਏ, ਤੁਲਨਾ ਕਰੀਏ, ਮਤਲਬ ਸੀ ਤੋਂ ਮਿਲਣ ਵਾਲੀ ਸੈਟਿਸਫੈਕਸ਼ਨ ਏ ਦੇ ਬਰਾਬਰ ਹੈ ਅਤੇ ਸੀ ਤੋਂ ਮਿਲਣ ਵਾਲੀ ਸੈਟਿਸਫੈਕਸ਼ਨ ਬੀ ਦੇ ਬਰਾਬਰ ਹੈ, ਜੇ ਦੋਨਾਂ ਦੀ ਤੁਲਨਾ ਕਰੀਏ ਤਾਂ ਸੀ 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 ਕੋਮਨ ਹੋ ਜਾਏਗਾ ਦੋਨਾਂ ਵਿੱਚ, ਸੀ ਸਾਂਝਾ ਆ ਜਾਏਗਾ, ਤਾਂ ਇਹਦਾ ਮਤਲਬ ਏ ਤੋਂ ਮਿਲਣ ਵਾਲੀ ਸੈਟਿਸਫੈਕਸ਼ਨ ਬੀ ਦੇ ਬਰਾਬਰ ਹੈ, ਜਿਹੜੀ ਕਿ ਸੰਭਵ ਨਹੀਂ ਹੈ। ਕਿਉਂ ਸੰਭਵ ਨਹੀਂ ਹੈ? ਕਿਉਂਕਿ ਬੀ ਤੋਂ ਮਿਲਣ ਵਾਲੀ ਸੈਟਿਸਫੈਕਸ਼ਨ ਏ ਨਾਲੋਂ ਜ਼ਿਆਦਾ ਹੈ। ਕਿਉਂ ਜ਼ਿਆਦਾ ਹੈ? ਕਿਉਂਕਿ ਬੀ ਤੋਂ ਮਿਲਣ ਵਾਲ ਬੀ ਜਿਹੜਾ ਹੈ ਉੱਚੀ ਉਦਾਸੀਨ ਪੱਧਰ ਤੇ ਹੈ ਅਤੇ ਏ ਜਿਹੜਾ ਹੈ ਉਹ ਨੀਚੀ ਉਦਾਸੀਨ ਪੱਧਰ ਤੇ ਹੈ। ਹੁਣੇ ਅਸੀਂ ਡਿਸਕਸ ਕੀਤਾ ਕਿ ਜਿੰਨੀ ਉੱਚੀ ਉਦਾਸੀਨ ਪੱਧਰ ਹੋਏਗੀ ਉਨੀ ਹੀ ਸੰਤੁਸ਼ਟੀ ਜਿਹੜੀ ਹੈ ਉਹ ਜ਼ਿਆਦਾ ਹੋਏਗੀ। ਇਸ ਕਰਕੇ ਦੋ ਜਾਂ ਦੋ ਤੋਂ ਵੱਧ ਇੰਡੀਫਰੈਂਸ ਕਰਵਸ ਕਦੇ ਵੀ ਇੱਕ ਦੂਜੇ ਨੂੰ ਨਹੀਂ ਕੱਟ ਰਹੇ, ਇਹ ਸਾਡੀ ਇੱਕ ਪ੍ਰੋਪਰਟੀ ਹੈ। ਫਿਰ ਅਸੀਂ ਲਾਸਟ ਪ੍ਰੋਪਰਟੀ ਜਿਹੜੀ ਕਹਿ ਸਕਦੇ ਹਾਂ ਕਿ ਨੋ ਇੰਡੀਫਰੈਂਸ ਕਰਵਸ ਕਟਸ ਆਈਦਰ ਆਫ ਦਾ ਐਕਸਿਸ, ਚਾਹੇ ਐਕਸ ਐਕਸਿਸ ਹੋਵੇ ਚਾਹੇ ਵਾਈ ਐਕਸਿਸ ਹੋਵੇ, ਕੋਈ ਵੀ ਉਦਾਸੀਨ ਵਕਰ ਨਾ ਤਾਂ ਉਹਨੂੰ ਛੁੰਦੀ ਹੈ ਨਾ ਹੀ ਉਸਨੂੰ ਕੱਟ ਰਹੀ। ਇਸ ਤਰ੍ਹਾਂ ਇਸ ਫਿਗਰ 8 ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕਰਵ ਜਿਹੜੀ ਹੈ ਉਹ IC ਕਰਵ ਜਿਹੜੀ ਹੈ ਐਮ ਬਿੰਦੂ ਤੇ ਕੱਟ ਰਹੀ ਹੈ, ਛੂ ਰਹੀ ਹੈ। ਐਮ ਬਿੰਦੂ ਦੇ ਉੱਤੇ ਐਕਸ ਦੀ ਕੁਆਂਟਿਟੀ ਜਿਹੜੀ ਹੈ ਉਹ ਕੀ ਰਹੀ ਹੈ, ਉਹ 0 ਹੋ ਗਈ। ਵਾਈ ਦੀ ਕੁਆਂਟਿਟੀ ਕੀ ਹੋ ਗਈ, ਉਹ ਐਮ ਹੋ ਗਈ। ਤਾਂ ਇਸਦਾ ਮਤਲਬ ਹੈ ਇਸ ਐਮ ਬਿੰਦੂ ਦੇ ਉੱਤੇ ਵਾਈ ਦੀ ਕੋਈ ਕੁਆਂਟਿਟੀ ਨਹੀਂ ਹੋਈ, ਐਕਸ ਦੀ ਕੋਈ ਕੁਆਂਟਿਟੀ ਨਹੀਂ ਹੋਈ, ਸਿਰਫ ਵਾਈ ਦੀ ਕੁਆਂਟਿਟੀ ਹੋਈ। ਤਾਂ ਇਸਦਾ ਮਤਲਬ ਐਮ ਬਿੰਦੂ ਦੇ ਉੱਤੇ ਸਿਰਫ ਇੱਕ ਵਸਤੂ ਨੂੰ ਅਸੀਂ ਸ਼ੋਅ ਕਰ ਰਹੇ ਹਾਂ, ਸਿਰਫ ਅਸੀਂ ਵਾਈ ਵਸਤੂ ਨੂੰ ਸ਼ੋਅ ਕਰ ਰਹੇ ਹਾਂ, ਅਸੀਂ ਦੂਸਰੀ ਐਕਸ ਵਸਤੂ ਨੂੰ ਸ਼ੋਅ ਨਹੀਂ ਕਰ ਰਹੇ। ਤਾਂ ਜਦੋਂ ਕਿ ਬਾਈ ਵਰਚੂ ਆਫ ਦਾ ਡੈਫੀਨੇਸ਼ਨ ਆਫ ਇੰਡੀਫਰੈਂਸ ਕਰਵ, ਇੰਡੀਫਰੈਂਸ ਕਰਵ ਦੀ ਪਰਿਭਾਸ਼ਾ ਦੇ ਮੁਤਾਬਕ ਇਸ ਦੇ ਉੱਤੇ ਜਿੰਨੇ ਵੀ ਜੋੜੇ ਪਾਏ ਜਾਣਗੇ, ਜਿੰਨੇ ਵੀ ਕੰਬੀਨੇਸ਼ਨ ਪਾਏ ਜਾਣਗੇ, ਉਹ ਦੋ ਵਸਤੂਆਂ ਦੇ ਹੋਣਗੇ, ਇੱਕ ਵਸਤੂ ਨਹੀਂ ਹੋਏਗੀ। ਜੇ ਐਮ ਬਿੰਦੂ ਹੈ, ਐਮ ਬਿੰਦੂ ਤੇ ਕਿਉਂਕਿ ਇੱਕ ਵਸਤੂ ਸਿਰਫ ਸ਼ੋਅ ਹੋ ਰਹੀ ਹੈ, ਦੂਸਰੀ ਵਸਤੂ ਐਕਸ ਸ਼ੋਅ ਨਹੀਂ ਹੋ ਰਹੀ, ਤਾਂ ਇਸ ਕਰਕੇ ਇੰਡੀਫਰੈਂਸ ਕਰਵ ਜਿਹੜੀ ਹੈ ਨਾ ਤਾਂ ਵਾਈ ਐਕਸਿਸ ਨੂੰ ਟੱਚ ਕਰ ਸਕਦੀ ਹੈ ਜਾਂ ਕੱਟ ਕਰ ਸਕਦੀ ਹੈ। ਇਸੇ ਤਰ੍ਹਾਂ ਇੰਡੀਫਰੈਂਸ ਕਰਵ ਜਿਹੜੀ ਹੈ ਐਕਸ ਅਕਸ਼ ਨੂੰ ਵੀ ਟੱਚ ਨਹੀਂ ਕਰ ਸਕਦੀ, ਨਾ ਹੀ ਉਸਨੂੰ ਕੱਟ ਕਰ ਸਕਦੀ ਹੈ। ਤਾਂ ਇਹ ਸੀਗੀਆਂ ਇਸਦੀਆਂ ਪ੍ਰੋਪਰਟੀਜ਼। ਤਾਂ ਕੁਛ ਜਿਹੜੀਆਂ ਨੇ ਐਕਸੈਪਸ਼ਨ ਸ਼ੇਪਸ ਹੈਗੀਆਂ ਇੰਡੀਫਰੈਂਸ ਕਰਵ ਦੀਆਂ, ਕੁਛ ਇਹਦੇ ਅਪਵਾਦ ਨੇ, ਉਹ ਪਰਫੈਕਟ ਸਬਸਟੀਟਿਊਟਸ ਅਤੇ ਪਰਫੈਕਟ ਕੰਪਲੀਮੈਂਟਸ ਹੈ। ਉਹਨਾਂ ਵਿੱਚੋਂ ਇਹ ਪਰਫੈਕਟ ਸਬਸਟੀਟਿਊਟਸ ਹੈ, ਜੇ ਦੋ ਵਸਤੂਆਂ ਇੱਕ ਦੂਜੇ ਦਾ ਪੂਰਨ ਪ੍ਰਤੀਸਥਾਪਨ ਹੋਣ ਤਾਂ ਇੰਡੀਫਰੈਂਸ ਕਰਵ ਜਿਹੜੀ ਹੈ ਇੱਕ ਸਟੇਟ ਲਾਈਨ ਹੋਏਗੀ। ਇਸ ਤਰ੍ਹਾਂ ਦੇ ਕੇਸ ਦੇ ਵਿੱਚ ਸਮਾਨ ਪ੍ਰਤੀਸਥਾਪਨ ਜਿਹੜੀ ਹੈ ਉਹ ਸਮਾਨ ਹੋਏਗੀ। ਮਤਲਬ ਜਿੰਨੀ ਐਕਸ ਦੀ, ਜੇ ਐਕਸ ਦੀ ਇੱਕ ਕੁਆਂਟਿਟੀ ਨੂੰ ਇੱਕ ਇਕਾਈ ਨੂੰ ਉਹਦੇ ਵਿੱਚ ਅਸੀਂ ਵਾਧਾ ਕਰਦੇ ਹਾਂ ਤਾਂ ਵਾਈ ਦੀਆਂ ਉਹ ਪਹਿਲਾਂ ਜਿੰਨੀਆਂ ਹੀ ਇਕਾਈਆਂ ਛੱਡਣ ਨੂੰ ਤਿਆਰ ਹੋਏਗਾ, ਮਤਲਬ ਸਮਾਨ ਇਕਾਈਆਂ ਛੱਡਣ ਨੂੰ ਤਿਆਰ ਹੋਏਗਾ। ਤਾਂ ਇਹ ਇੱਕ ਅਪਵਾਦ ਹੈ ਇੰਡੀਫਰੈਂਸ ਕਰਵ ਦਾ, ਮਤਲਬ ਇਹ ਕਰਵ ਜਿਹੜੀ ਮੂਲ ਬਿੰਦੂ ਵੱਲੋਂ ਚੁੱਕੀ ਹੋਈ ਨਹੀਂ ਹੈ। ਇਸ ਤਰ੍ਹਾਂ ਹੀ ਇਹ ਇੱਕ ਕੰਪਲੀਮੈਂਟਰੀ ਪਰਫੈਕਟ ਕੰਪਲੀਮੈਂਟਸ ਹੈ, ਮਤਲਬ ਪੂਰਨ ਸੰਪੂਰਨ ਪੂਰਕ ਉਦਾਸੀ ਵਕਰ ਹੈ, ਇਹ ਐਲ ਸ਼ੇਪ ਹੈ। ਇਸ ਦੇ ਵਿੱਚ ਜਿਸ ਤਰ੍ਹਾਂ ਕਾਰ ਅਤੇ ਪੈਟਰੋਲ ਦੀ ਅਸੀਂ ਗੱਲ ਕਰਦੇ ਹਾਂ, ਲੈਫਟ ਐਂਡ ਰਾਈਟ ਸ਼ੂਜ਼ ਪੂਰਨ ਜਿਹੜਾ ਪਰਫੈਕਟ ਕੰਪਲੀਮੈਂਟਸ, ਰਾਈਟ ਐਂਡ ਲੈਫਟ ਸ਼ੂਜ਼ ਦੀ ਗੱਲ ਅਸੀਂ ਕਰ ਸਕਦੇ ਹਾਂ।
इस दे विच जिन्नी भी असी क्वांटिटी एक्स दे विच वाधा करांगे उन्नी ही क्वांटिटी जिहड़ी है वाई दे विच वाधा होएगा, जां जिन्नी एक्स दी क्वांटिटी दे विच वाधा करांगे उन्नी ही वाई उह मतलब उन्नी ही उह वाई दे विच वाधा करेगा। इस दे विच जे असी उह एरो दे नाल शो कीता होया है, जे असी इन्हां नूं पॉइंट्स नूं असी जॉइन करांगे तां इह 45 डिग्री एंगल ते जाएगा। तां उपरले पासे नूं अते राइट साइड पास तरफ नूं जिन्ना असी एक्स नूं वधाने राइट साइड ते एक्स वधेगी, उपर साइड ते वाई एक्स दे विच असी वाई मोड्स दे विच वाधा करांगे तां क्वांटिटी दे विच जिहड़ा इनक्रीज है दैट विल द सेम। तां इह है परफेक्ट कंप्लीमेंट्स। तां इह एक्सेप्शंस ने परफेक्ट सब्सटीट्यूट्स एंड परफेक्ट कंप्लीमेंट्स। बेसिकली इस नूं प्रॉपर्टी दा हिस्सा असी नहीं मानते। हूँ असी डिस्कस कर रहे हैं कि बजट लाइन, बजट लाइन की होंगी है। तो बजट लाइन भी असी एक टेबल और डायग्राम के नाल डिस्कस करांगे। दिस इज द टेबल एंड डायग्राम। असी इस दे विच मान रहे हैं कि उपभोगी की आमदन 100 रुपए, मतलब आमदन की कॉन्सटेंट है या फिक्स है। अतः दो वस्तुएं जिस तरह इस टेबल से दिखाया गया 6.3 एप्पल अते ऑरेंज की जिहड़ी कीमत है प्रति इकाई वह है 10 रुपए। टेबल च ब्रैकेट च पाया है ₹10 पर पीस। हुण इन्हां दे विच इस 100 रुपए दे नाल जदों किसी वस्तु की कीमत 10 रुपए है तो असीं वध तों वध 10 एप्पल परचेज कर सकते हैं। जो 10 एप्पल असी परचेज करते हैं तो ऑरेंज सानू कोई नहीं प्राप्त होगा। जे 9 एप्पल परचेज करते हैं तो 1 ऑरेंज। इसी तरह जे एप्पल असी 1 हटा देंगे 8 तो ऑरेंज 2 80 रुपए साढ़े एप्पल नू खर्च करते खरीदने खर्च हो गए तो 20 रुपए फिर असी ऑरेंज ले लें 10 रुपए कीमत के हिसाब न। जे असी 70 रुपए 7 एप्पल खरीदते खर्च करते हैं तो 30 रुपए असी 3 ऑरेंजिस खरीदने खर्च करें। तो इस तरह ही डिफरेंट जो ऑल्टरनेटिवस ने डिफरेंट जो कंबीनेशनस ने बनाए गए। जे इन कंबीनेशनस असी मेसरी डायग्राम 6.8 असी एक्स एक्सिस ते एक्स की मात्रा अते वाई एक्सिस ते वाई की मात्रा मतलब एप्पल अते ओरेंजेस लिए अते इन्हां सारे कंबीनेशन नू मिला लिए तां इह एक स्ट्रेट लाइन बनेगी, सीधी रेखा बनेगी। इस सीधी रेखा नू असी बजट लाइन या प्राइस लाइन भी कह दें, कीमत रेखा भी या बजट लाइन बजट रेखा भी असी कह दें। तो हुण जे असी इस रेखा की इस बजट लाइन की परिभाषा दईए तां इह परिभाषा की होगी कि कोई भी रेखा जिहड़ी कि दो वस्तुओं के अजिहे जुड़े प्रकट करे जिन्हां नूं दित्ती हुई आमदन दे नाल अते दित्ती हुई वस्तु की कीमत दे नाल उपभोगी खरीद सके उसनूं असीं कहिंदे हैं बजट लाइन जां प्राइस लाइन। मतलब वध तों वध मतलब जिन्नी मैक्सीमम उह परचेज कर सकदा उहनां नूं रिपीट करते हैं कि दो वस्तुआं कोई भी रेखा जिहड़ी कि दो वस्तुओं के अजिहे जोड़े दो वस्तुएं कि हो गई एक्स अते वाई टेबल दे विच एप्पल एंड ओरेंज। जे तुसीं क्वेश्चन रेज कर सकते हो कि जे दो तो ज़्यादा हो तो दो तो ज़्यादा दे विच असीं एक्सप्लेन नहीं कर सकते, ये लिमिटेशन है, ये सीमा है बजट लाइन की भी अते इंटरफेरेंस कर्व की। तो कोई भी कर्व जिहड़ी कि दो वस्तुओं के अजिहे जोड़े प्रकट करे जिन्हां नूं उपभोक्ता दित्ती हुई आमदन अते वस्तुओं की दित्ती हुई कीमत स्थिति दे विच खरीद सकता होवे उहनूं असीं कहिंदे हां बजट लाइन। हुण इस आमदन दे मुताबक जे आमदन दे विच कोई तब्दीली नहीं हुंदी अते वस्तुओं की कीमत विच कोई तब्दीली नहीं हुंदी तो उपभोगी इस बजट रेखा तो बाहर नहीं जा सकता। इसनों लक्ष्मण रेखा असं कह सकते हैं मौजूदा हालात के
इस आमदन दे विच जे वाधा नहीं हुंदा या वस्तु की कीमत विच कोई तब्दीली नहीं होंगी तां 100 रुपए दे नाल ओह मैक्सिमम इस बजट रेखा दे उपर ही वस्तुओं नूं खरीद सकदा है, दो जोड़िया नूं खरीद सकदा है, दो वस्तुओं के जोड़िया नूं, इस तो बाहर नहीं जा सकता। हाँ, इस कर्व के अंदर वो किसी भी कंबीनेशन नूं परचेज कर सकता है, परंतु उपभोक्ता की कोशिश होगी कि वो बजट लाइन नूं दे उत्ते ही कंबीनेशन नूं परचेज करे, क्योंकि उसकी कोशिश होगी कि मैक्सिमम जो वो परचेज कर सकता है, वध तो वध जिस चीज़ नूं वो खरीद सकता है उसनों वो खरीदे, जिन्ना उसकी कैपेसिटी है दिती हुई हालत के उसनों वो यूज करना चाहेगा, अपनी कैपेसिटी में यूज करना चाहेगा, उस तो घट वो नहीं खरीदेगा। तो यह होगी साढ़े को बजट रेखा या प्राइस लाइन। हुण असीं जे मानते हैं जे उपभोगी की आमदन विच तब्दीली होवे जां वस्तु की कीमतों के विच तब्दीली होवे तां फिर की होगा? आ कर्व शो कर रही है, एक डायग्राम शो कर रही है 6.9। मान लो उपभोगी की आमदन में तब्दीली होती है, परंतु वस्तु की कीमत जी एप्पल ओरेंज की जी प्राइस है वो रहती है सेम। मौजूदा हालात के जो असं एग्जाम्पल ली है उदाहरण के तौर पर, जे आमदन जी है 100 रुपए तो बढ़ के 200 रुपए हो जाती है, परंतु ओरेंज और एप्पल की कीमत 10 रुपए ही रह जाती है, तो यह प्राइस लाइन शिफ्ट होकर उपर न चल गई। 30-15 एक इस डायग्राम दिखाया हुआ है तो 40-20 हो जाएगा, वो पहला नालों ज्यादा वस्तुओं खरीद सकता है, एक्स दी भी जे आमदन घट जाए तो ये रेखा नीचे वालों आ जाए। रिपीट करते हैं कि जे कीमत जी है वस्तुओं की स्थिर रहे परंतु आमदन के वाधा होवे तो बजट लाइन या प्राइस लाइन जी है उपर वालों चल जाएगी, अते जे आमदन घट जाए तो यह प्राइस या बजट लाइन जी है वो हेठा वालों चलेगी। जे आमदन तो रहे स्थिर परंतु एक्स वस्तु की कीमत जी है वह घट जाए और वाई वस्तु की कीमत भी स्थिर रहे, तो जी 6.10 डायग्राम है, 6.10 डायग्राम के मान लो पहला प्राइस लाइन जी होंगी है वो ए बी होंगी है, हुण एक्स वस्तु की कीमत जी है वह घट जाती है, जे एक्स वस्तु की कीमत घट जाती है तो यह प्राइस लाइन ए बी बन हो जाएगी, मतलब पहला नालों वो एक्स दी ज्यादा इकाइयों खरीद सकता है। जे एक्स की कीमत बढ़ जाए तो पहला नालों एक्स की इकाइया वो घट खरीद सकता है, तो यह कर्व जी है ए बी टू हो जाएगी। फिर अपन डिस्कस करते हैं कि जे कीमत घट जाती है एक्स की तो पहला नालों ज्यादा इकाइया ए बी वन हो जाएगी, जे कीमत बढ़ जाती है एक्स की तो पहला नालों घट इकाइया प्राइस लाइन जी है ए बी टू हो जाएगी। तो इस असं मैं 6.10 के उपभोगी की आमदन वाई वस्तु की कीमत जी है वो स्थिर रहेगी। निचली डायग्राम के 6.11 6.11 च असं मानते हैं कि उपभोगी की आमदन भी स्थिर रहती है एक्स वस्तु की कीमत भी स्थिर रहती है। जे एक्स वस्तु की कीमत मान लो असं मान लीए शुरू में मान लीए कि साढ़े को 1 करव है, हुण जे वाई वस्तु की कीमत घट जाती है एक्स की कीमत स्थिर रहती है आमदन भी स्थिर रहती है, तो उपभोगी पहला नालों ज्यादा वाई की इकाइया खरीद सकता है, कदर जी है ए तो ई हो जाएगी, जे वाई की कीमत होर घट जाती है तो ई तो जी हो जाएगी। दूसरे पासे जे वाई वस्तु की कीमत बढ़ जाए एक्स की कीमत स्थिर है वाई आमदन भी स्थिर है, तो जी कर्व है वह डी बन जाएगी, मतलब वाई दिया पहला नालों वह घट इकाइया परचेज करेगा। तो यह सीगा साढ़े को बजट लाइन प्राइस लाइन। तो अज के लैक्चर असी
यही डिस्कस करना है। असं एक बार फिर रिपीट कर लें, बैकग्राउंड के बेस से ही असं इस डिस्कस करते हैं, जो असं किया उसमें समराइज करते हैं। पहला असं डिस्कस किया कि एफ वाई एजवर्थ ने इस सिद्धांत का प्रतिपादन किया, प्रेटो आर जी डे एलन हिक्स एंड एलन हिक्स एंड एलन एलन आर जी डी एलन पूरा नाम है, जे आर हिक्स पूरा नाम है। कुछ इकोनोमिस्ट ने इसका विस्तार किया। इस इंडिफरेंस कल के मुताबिक कि तुष्टिक असं माप नहीं सकते, असं इस रैंकिंग दे सकते हैं, तो उदासी वक्र की जी डेफिनेशन है वह की है कि कोई भी कर्व जी कि दो वस्तुओं के अजिहे जोड़े प्रकट करे जिन्हों तो मिलने वाली संतुष्टि एक दूजे के प्राप्त, उसमें असं कहने उदासी। दूसरे शब्दों में कि उदासी वक्र के उत्ते जिन्हें भी कंबीनेशन पाए जाते हैं उन्होंने तो मिलने वाली संतुष्टि घट वध नहीं होंगे। ये नहीं हो सकता कि उदासीन जी संतुष्टि है किसी कंबीनेशन को घट मिले या किसी को ज़्यादा मिले, जो इस तरह हो तो वह उदासीन वक्र नहीं हो सकता। फिर असी इस दिन कुछ अजम्पशंस लिया कि रैशनल कंज्यूमर है जी सिंपल ऑर्डिनल यूटिलिटी है, मतलब क्रमवाचक दृष्टिकोण है, समान प्रतिस्थापन दर जी घटती हुई होंगी है, दो वस्तुओं ने सिर्फ दो तो ज़्यादा नहीं घट नहीं है। फिर जी स्केल असं बनाने वो इंडिपेंडेंट होंगी है प्राइसिस तो उपभोगी की आमदन तो, कुछ इस तरह दियाँ असी अजम्पशंस लिया से। उन्होंने अजम्पशंस के बेस के उत्ते असी कुछ प्रॉपर्टीज कीतियां सीगियां। पहली प्रॉपर्टी सी कि उदासी वक्र जी है वह उपर तो नीचे वालों खब्बे तो सज्जे में जाती है, ना तो यह पैरेलल टू वाई एक्सिस हो सकती है, ना पैरेलल टू एक्स एक्सिस हो सकती है, ना ही नीचे तो उपर नू जा सकती है, ना ए ना बी ना सी। उदासी वक्र हमेशा ही खब्बे तो सज्जे नू उपर तो हेठा वालों जाएगा। एक प्रॉपर्टीज। दूसरी प्रॉपर्टी है कि उदासी वक्र मूल बिंदु वालों झुकी होती है। क्यों झुकी होती है? क्योंकि असं अजम्पशन लेने हैं कि घटती समान प्रतिस्थापन की दर होती है। जो मान लो उदासी वक्र एक सीधी रेखा हो जिस तरह डायग्राम दिखाया गया या डी हो, एक कर्व जो होगी सीधी रेखा होगी तो समान प्रतिस्थापन दर जी समान होगी, जे मूल बिंदु तो दूर होंगी है तो समान प्रतिस्थापन दर जी बढ़ती होगी, मॉडरेटर सब्स्टिट्यूशन इनक्रीजिंग होगी। लेकिन अजम्पशन असं ये नहीं लिया, इस करके इंटरफेरेंस कर्व ना तो ए हो सकती है ना बी हो सकती है, कहने का मतलब ना स्ट्रेट लाइन हो सकती है ना मूल बिंदु तो दूर हो सकती है, वो सी होगी, मतलब मूल बिंदु वालों चुकी होगी क्योंकि मार्जिन रेट ऑफ सब्स्टिट्यूशन जी है वो डिमिनिशिंग है। फिर असं लिया जिनी उच्ची उदासीन वक्र होगी उन्नी ही सैटिस्फैक्शन जी है उन्नी संतुष्टि की है चार। आईसी बन से जिन्हें कंबीनेशन पाए जाते हैं उन्होंने तो मिलने वाली संतुष्टि जी है आईसी टू नालों की है घट होगी, या दूसरे शब्दों में आईसी टू तो मिलने वाली सैटिस्फैक्शन आईसी वन के नालों की होगी घट होगी, जिस तरह कि आप इन पूरी तरह एक्सप्लेन कर चुके। फिर असी इसी के बेस से असी कहा सीगा कि दो या दो तो बाद जिहड़ियां इंडिफरेंस कर्व्स हैं वो ना तो एक दूजे को टच कर दी है ना ही कट कर दी, ना मतलब कट नहीं कर दी। इस डायग्राम दे विच असीं देखते हैं कि जे आईसी वन एक उदासी वक्र है,
आईसी वन के उत्ते दो कॉम्बीनेशन सी अते ए पाए जाते हैं। इस तो मिलने वाली सैटिस्फैक्शन मतलब सी तो मिलने वाली सैटिस्फैक्शन ए के बराबर है, ए तो मिलने वाली सैटिस्फैक्शन सी के बराबर है। एक होर उदासीन वक्र जी है आईसी टू वो सी बिंदु तो ते कटती है आईसी वन में, आईसी टू के उत्ते दो कंबीनेशन सी और बी तो मिलने वाली सैटिस्फैक्शन एक दूसरे के बराबर है। हुण दोनों विच सी कॉमन हो गया, सी सांझा हो गया तो ए बी के बराबर हो गया इक्वेशन के मुताबिक, समीकरण के मुताबिक। लेकिन ऐसा संभव नहीं है। क्यों नहीं संभव है? क्योंकि बी तो मिलने वाली सैटिस्फैक्शन ए नालों ज़्यादा है। क्यों ज़्यादा है? क्योंकि बी कंबीनेशन उची उदासीन वक्र आईसी टू पर पाया जाता है, ए कंबीनेशन निचली उदासीन वक्र आईसी वन पर पाया जाता है। तो इस करके दो या दो तो बाद इंडिफरेंस कर्व्स एक दूजे को नहीं कटते। फिर एक प्रॉपर्टी ऐसी ली सी कि उदासीन वक्र जी है किसी भी अक्ष को चाहे वह एक्स एक्सिस है चाहे वाई एक्सिस है वह छूंदी नहीं है, ना ही कटती है। जे टच करेगी या कट करेगी तो जिस बिंदु पर वह छूएगी एक्स एक्सिस या वाई एक्सिस को उत्थे एक वस्तु जी है सिर्फ होएगी, दो वस्तुओं के जोड़े में वह बिंदु प्रकट नहीं करेगा। जिस तरह के इस फिगर एट दे विच एम बिंदु ते सिर्फ वाई वस्तु या मनी शो हुई हो रही है, एप्पल शो नहीं हो रही। एप्पल की मात्रा जीरो है अते मनी की मात्रा ओ एम है। इसलिए एम बिंदु जिहड़ा है उदासीन वक्र का पार्ट नहीं हो सकता, इस करके उन्हों टच नहीं करेगा। इसी तरह डायग्राम च नहीं शो हो रहा कि एक्स एक्सिस में भी उदासीन वक्र जी है टच या कट नहीं कर। फिर असी डिस्कस किया सीगा पाइसलाइन ये कीमत रेखा की है कि जे ओ रेखा जड़ी के दो वस्तुओं के अजिहे जोड़े प्रकट करे जिन्होंने दिती हुई आमदन के नाल अते दिती हुई वस्तु की कीमत के नाल उपभोगी खरीद सकता हो, परचेज कर सकता हो, उसमें असं कहते हैं प्राइस लाइन या बजट लाइन। जिस तरह के 6.3 टेबल से शो हो रहा है कि इनकम कॉन्सटेंट है, इनकम 100 रुपये उन्हें मान ली, एप्पल अते प्राइस की कीमत एप्पल अते ओरेंज की जी प्राइस है वह 10 रुपये मान ली। ये डिफरेंट कंबीनेशन जोड़े ने उन्होंने टेबल के शो हो रहे हैं। इन्होंने डिफरेंट कंबीनेशन को जो असं डायग्राम के कर्व के प्लॉट कर रहे हैं तो साढ़े को एक रेखा आ जाती है जिन्होंने असं बजट लाइन कहने हैं। इस रेखा के उपर ही जो कंबीनेशन पाए जाते हैं उन्होंने वस्तुओं असं वस्तुओं के जोड़ों को असं परचेज कर सकते हैं। उस तो हेठा असं परचेज करते एरिए असं परचेज कर सकते हैं, परंतु इस आमदन के नाल इस वस्तु की कीमत एप्पल ओरेंज की कीमत जे गिवन है जे कॉन्सटेंट है तो असी इस बजट रेखा तो बाहर नहीं आ सकते। ये सी प्राइस लाइन या बजट लाइन। लेकिन जे दोनों वस्तुओं की कीमत तो स्थिर रहे अते कंज्यूमर की इनकम जी इनक्रीज हो जाए तो प्राइस लाइन जी उपर वालों शिफ्ट हो जाती है। जे कीमत जी है स्थिर रहे परंतु आमदन जी है वह घट जाए तो प्राइस या बजट लाइन जी है वह हेठा वालों लैफ्ट हैंड साइड वालों खिस्क जाती है, शिफ्ट कर जाती है। उपर वालों जाने वो एक्स अते वाई दीआं दोनों वस्तुओं पहले नालों ज़्यादा खरीद सकता है, नीचे जाने नाल वह पहले नालों घट खरीद सकता है। लेकिन जे आमदन कॉन्सटेंट रहे परंतु एक्स की कीमत जे घट जाए तो यह प्राइस लाइन जी है ये भी वन बन जाएगी, जे कीमत बढ़ जाए तो यह प्राइस लाइन नीचे चल जाएगी ये भी टू।
इसी तरह जे एक्स की कीमत जी है वह कॉन्सटेंट रहे तो वाई की कीमत जे घट जाती है तो प्राइस लाइन ए तो बी ए तो ई ई तो सी हो जाएगी और जे वाई की कीमत जो बढ़ जाती है तो प्राइस लाइन जी है वह ए तो डी नीचे वाल चल गई। तो यह प्राइस लाइन तो नैक्सट लैक्चर अभी इस डिस्कस करेंगे कि इंडिफरेंस कर्व की मदद के नाल असी उपभोगी के संतुलन को किवें डिस्कस कर सकते हैं। तो उसके लिए सानू इंडिफरेंस कर्व और प्राइस लाइन दोनों की जानकारी का होना बहुत जरूरी है। दोनों असी एक ही डायग्राम कंबाइन करांगे तो सानू पता लगेगा कि कंज्यूमर इक्विलिब्रियम किस तरह बनना। थैंक यू।